उधर वाली गलती अज थोड़ी करा तू कहते चा चढ़े पे है सजना एहो ते जिहड़ी रूबी कौन अपनी इंडिया आउणी इत्थे आ लग गया ओ साडी संतुष्टि नहीं हैगी ते किन्ने पैसे लाउणे पे लेट हो गया गुड मॉर्निंग सज्जनों की हाल चाल जी लो भी अज का व्लॉग अं करता शुरू सवेर तो शुरू करने का कारण पता की है जो कुछ अं करते रहते हैं तो अं सोचते हैं कि तुम भी करना शुरू कर दो तो वधिया गल है कितने मैं लत्तन मैंने कौन वजदा फिर लो भी गरीब पानी गर्म पानी अच्छा तू इधर आ मैं मेरे पैर कोई बजी चीज हाँ चीजी लग तू मैं सारे वीर भरावों डिमांड आई कहीं मिठा नहीं पाना कहते ये बिस्कुट वखरे आते लिया के पाओ साला वो खाता नहीं है चल भी सैर करके आई अज फिर लेट अद्धा घंटा हो ही जाइए पर कोई नहीं सैर करनी नहीं छड़नी एक तुहानू गल दसदा ना सरों ही लाई ही चल तेल कढा लाँगे तो जिदन इन झाड़न लगे जनू कर लगे जगाड़ जाना का उदन ना इतने बापू दसदा कहना तोते बड़े बैठे खान डे तो बापू ने सरों झाड़ी नहीं उन्होंने खाने छड़ती लाला साहब और भी उड के तह जान डे अगे बैठे ने किन्ने उन्हें फिर झाड़ी नहीं कहता कोई नहीं समझ ला के लाई इन्हों इन्हों बेचारे वास्ते है ना इधर इधर किन्ने आस इत आगे बह जाते इन्हें सचे कल तेन पता गोई लैके आए बच्चे दो हाँ पिंजरे जरा पाए उधर वाली गलती अज थोड़ी करा उधर ही गल करते करते कहना ही गांह लाँगे अज मैं गुरी उस्ताद ने कहा मैं मुड़िए आप लत्त फोल दी करके मुड़िए कम थोड़ा कर लो करो नीत ना बाद बहते फिरते हैं उदन भी पर मित्रों व्यू चेक करो तीन है सवेर सवेर वाला जो उठा मैं 11 बजे होंगे फिर तुम आ चीज थोड़ी विखा सकता है थोड़ा लेट अं अज ना 7 बज गया सू पानी दानी पीते हैं लेट हो जाएगा बदो बदी यार लै भी आप वे के तह गए और टेंशन ना लो ढडली छी है सरों वे है खाओ दे नजारे लो अरे लत्त था गई हाँ हाँ इन्हें इन्होंने पाने वाली चीज़ा नहीं ना हम अपने पाने जिन्हें रखा चीज़ा कबूतर के फिर आप इन्होंने आना पंछी ने एक आ गया इन्हें ही जाके दस देना आ जाओ अजन राशन पे आ जाओ उ चलीए हाँ जी उठ पे पैंथरू हो गया चल हाँ ए तो काबू होना तू मेरे कपड़े लपेट देना दस देनी इधर वे वो जिन्ना निका उन्हें तिखा भी खिलार लिया ना उन्हें तुंदी वढ़ के हाँ उधर चल हाँ चल हाँ पुत चल हाँ हजे थोड़ा जहा हौला अजे वो पर फिर भी लम्बे पा लेना उधर हाँ है पैंथर का बस नहीं चलता गुरी उधर को मुड़िया मलिया नहीं ना जाता उधर वे हाँ पैंथरू हाँ जी तंग करता मेरे पुत है तंग करता ना तंग करता तंग करता ना ना वे सारे ना कर हाँ भी कि पी बेचारी कट्ठी जी हो गई ये नाल का लिया के देना यार बेचारी का बिल्ला अपना पहले भी कई पुछते मैं पहला भी कई ब्लॉगों ने कहा कि वह मर गया बेचारा मैंने छुता मेरा पुत इदा फिर ठीक है छोजा छोजा इन्हू कहते चा चढ़े पे हैं ये मामा आटा प्रोटीन है इस भी तेन हिस्सा चाहिए लैदी लैंने फिर ढाल लेना पूरा खुश पूरा खुश है
सवेरे सवेरे है बंक मारे स्कूलों दादी नी के स्कूल है ਕਿੱਥੇ ਗੋਇੰਦਵਾਲ ਸਾਹਿਬ ਅਸਾ ਗੋਇੰਦਵਾਲ ਸਾਹਿਬ ਤੋਂ ਖਵਾਸਪੁਰੀ ਦੇ ਪਿੰਡ ਤੋਂ ਹੈ ਠੀਕ ਠੀਕ ਹੋਰ ਠੀਕ ਠਾਕ ਮਰੀ ਜਾਨ ਆ ਮੈਨੂੰ ਤਾਂ ਚਮੇੜ ਪੁਰਤਰੀ ਮਾਰਦੀ ਅੱਜ ਹੀ ਪਤਾ ਕਿਹੜਾ ਕੰਮ ਕਰਨ ਲੱਗੇ ਆ ਜਿਹੜੇ ਥੋੜੇ ਦਿਨ ਜਿਮ ਲਾ ਗਏ ਜਿਮ ਲਾਉਂਦੇ ਵੀ ਕਦੇ ਲਈਆ ਬਸ ਸਟੋਰੀਆਂ ਫੋਟੋਆਂ ਲਈ ਮਨ ਦੱਸੀ ਮਨ ਦੱਸੋ ਤੁਰ ਕੇ ਫਿਰ ਕਿੱਦਾਂ ਤੁਰਦੇ ਆ ਫੋਟੋ ਲੋਵਾ नहीं नहीं है एक मिनट रुक जा मुछा भी है ना और बात भी हो रहा है बात है अरे उंगल कर उंगल कर मेरी तो साली वैसे उंगल लगी मेरे सट लगी आ कई साले मेरी दिस करन के उंगल ऐसे दी ऐ ऐ की आज नहीं होता तो अपनी उंगल मुड़ जंदी यार मेरी मुड़ जंदी इधर जा कच किला ने लगा मेरे पास वो पता की हुंदा जान मेरी लो एक्स ही लो पर इना खावा ना करो कि जरा ओवर लगे है ना बाकी तो जिम वाली हूँ कई मेरिया भैन चलो मैं भैन कह नहीं सकता जी जिम वाली कुड़ियां जी विखावा कर दी उन्होंने शॉर्ट ना कितने शुरू करना है ਇੱਥੋਂ ਕੈਮਰਾ ਸ਼ੁਰੂ ਕਰ ਗੁਰੀ ਇੱਥੇ ਆ ਲੱਗ ਗਿਆ ਗੁਰੀ ਕੀ ਕਰਦਾ ਵਾ ਨਹੀਂ ਨੂੰ ਮਾੜਾ ਸਾਹ ਚੁੱਕੋ ਆ ਚਿੱਤਾ ਨਹੀਂ ਨਹੀਂ ਆ ਐਂ ਦੱਸ ਇੱਥੇ ਮੈਂ ਤੁਹਾਨੂੰ ਦੱਸਦਾ ਉਹ ਨਹੀਂ ਪਰ ਤੁਸੀਂ ਇੱਧਰ ਖੇਡ ਉਹ ਤੇਰਾ ਬੰਡਾਲਾ ਛੋਟਾ ਆ ਆ ਆ ਆ ਆ ਆ ਆ ਪੂਰਾ ਚਲ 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 ਇੱਥੇ ਗੁਰੂਆ ਵਿਊ ਲੈਣੇ ਚੰਗੀ ਚੀਜ਼ ਤੋਂ ਨਾ ਗੁਰ ਚਿੱਤਰ ਖਾ ਕੇ ਲੈਣੇ ਸਾਰੇ ਚਿੱਤਰ ਬਖਾਈ ਦੇ ਵੈਸਾ ਹੋਣਾ ਗੁਰੂਆ ਬਾਜੋ ਸਾਡੇ ਕੇ ਮੁੰਡੇ ਕੁੜੀ ਸਰਪੰਚ ਗਰਮ ਹੋ ਗਈ ਕੁੜੇ ਸਰੀਰ ਕਿੱਥੋਂ ਬੰਨੇ ਨਾਲ ਦੇ ਭੈਣ ਇਹ ਵਾਕਿਆ ਨਹੀਂ ਮੰਨੇ ਆ ਸਾਲੇ ਨਾਲੇ ਬਜੇ ਖੁੱਲੇ ਰਹਿੰਦੇ ਕੁੜੀ ਯਾਰ ਨਾ ਟੜਗਾ ਕਰ ਬੰਦ ਇਹਨਾਂ ਨੂੰ ਭੈਣ ਦੇ ਸ਼ਰਮ ਕਰੋ ਗੁਰੂਆ ਥੋੜੀ ਬੋਤੀਆਂ ਨਹੀਂ ਇਦਾਂ ਕਰਦੀਆਂ ਨਾ ਚਲੋ ਸਾਰੀਆਂ ਨਹੀਂ ਹੁਣ ਕਈ ਕਈ ਕੁੜੀਆਂ ਇੰਸਟਾਗ੍ਰam ਤੇ ਇਹੋ ਜਿਹੇ ਹੈ ਗੁਰੀ ਚੁੰਨੀ ਤੋਂ ਬਿਨਾ ਵੀਡੀਓ ਨਹੀਂ ਪੁੰਦੀ ਇਹਨਾਂ ਦੀ ਚੱਲਦੀ ਵੀ ਆਪਣਾ ਦਾ ਕਲਚਰ ਸਾਹਮਣੇ ਠੀਕ ਹੈ ਹੋਇਆ ਕਿਤੇ ਕਿਦਾ ਕਿਤੇ ਵੀਡੀਓ ਪਾ ਦੀ ਸਾਰੀਆਂ ਕਿਸੇ ਵੀਡੀਓ ਚ ਐ ਚਿੱਤੜ ਆ ਕਿਸੇ ਚ ਐ ਵਾ ਕਿਸੇ ਚ ਜੀਨ ਤਾਂ ਕਰ ਲੈ ਉਧਰ ਕਿਤਾ ਕਿਦਾ ਨਹੀਂ ਕਿਸੇ ਜੀਨ ਜੀ ਐ ਹੁੰਦੀ ਪਰ ਐ ਨਾ ਨਾ ਜੀਨ ਜੂ ਨਹੀਂ ਇੱਥੇ ਬੰਨੇ ਵਾਲਾ ਸਟਾਈਲ ਪਾਸੀ ਕੁੜੀਆਂ ਨਾਲ ਇਦਾਂ ਹੀ ਖਲੋਂਦਾ ਨਹੀਂ ਨਹੀਂ ਲਾ ਐ ਮੈਂ ਐ ਕਰਦਾ ਇਧਰ ਇਹ ਟੁੱਟੀ ਨਹੀਂ ਲਾਦੇ ਦਾ ਨਾ ਹਰੀਆ ਸਟਾਈਲ ਚ ਇਧਰ ਪੋਲੀਆਂ ਇਹਦਾ ਕਿੱਟਣ ਤਾਂ ਕਰੇ ਤਾਂ ਚੁੱਕੀਆਂ ਵਾ अपने मन ध्यान मार के वेखे जी इदा कर दी ना शर्म नहीं कदी आई कि मेरा भरा जा मेरा प्यो वेखू आज तेन कि फील होगा है सोच के वेखियो माड़ा जा सिर्फ ओ कपड़े पाए होंगे दूजे ਉਹਨਾਂ ਦਾ ਕਿੱਤਾ ਬਈ ਹੁਣ ਜਿਹੜੀਆਂ ਪਤਾ ਲੱਗਦਾ ਕਿ ਹਾਂ ਵੀ ਹੁਣ ਤੇ ਇੰਸਟਾਗ੍ਰam ਤੇ ਜਿਹੜੀ 10-10 ਮਿਲੀ ਲਈ ਫਿਰਦੇ ਆ ਗੁਰੂਆ ਪਹਿਲਾਂ ਤੇ ਨਾਰਮਲ ਕੱਪੜੇ ਸ਼ਾਰਟ ਚ ਪਾਉਂਦੀਆਂ ਸੀ ਹੁਣ ਤੇ ਗੁਰੂਆ ਫ੍ਰੈਂਚ ਜੀ ਹੋਈਆਂ ਪਤਾ ਨਹੀਂ ਭੈਣ ਕੋਈ ਸ਼ਰਮ ਹੀ ਲਾਦੀ ਭੈਣ ਜੋ ਮੈਂ ਕੱਲ ਪਰਸੋਂ ਵੀ ਗੱਲ ਕਰਨ ਆਇਆ ਮੈਂ ਹਾਂ ਹੁਣ ਤਾਂ ਮੂੰਹ ਹੁਣ ਜੀ ਖੋਲ ਕੇ ਜੋੜਨੀ ਹੈ ਸਿੱਧਾ ਇੰਸਟਾ ਖੋਲੋ ਬਸ ਬਾਕੀ ਸਾਡੇ ਬੰਦੇ ਨੂੰ ਸਾਰਾ ਕੁਝ ਪਤਾ ਵਾ ध्यान पैना ही है घर लगे बह के इंस्टाग्राम नहीं खोल सकते नहीं पता नहीं केड़ा साउंड चल पैना सारा उसे ਸੜੇ ਮੈਂ ਬੰਦੇ ਕੰਮ ਕਰਦੇ ਵਾਈਫਾਈ ਸੋਚ ਬੰਦ ਕਰਕੇ ਰੱਖਣਾ ਪੈਗਾ ਨਹੀਂ ਉਹਨੂੰ ਜ਼ਿਆਦਾ ਭੇਜਦਾ ਵਾਈਫਾਈ ਦਾ ਹੋ ਗਿਆ ਫਿਰ ਤਾਂ ਚਲੋ ਚੱਲ ਸਪਾ ਮੈਂ ਧਾਰ ਲੈ ਵਾ ਤੁਸੀਂ ਸਪਲੀਮੈਂਟ ਲੈਓ ਓਕੇ ਠੀਕ ਹੈ ਮਿੱਤਰੋ ਲੈਂਟਰ ਦੀ ਸ਼ਰਟਿੰਗ ਖੋਲਣ ਡੇ ਅੱਜ ਵਾਹਿਗੁਰੂ ਮਿਹਰ ਕਰੇ ਹੈ ਲੈਂਟਰ ਪੈ ਗਿਆ ਤੁਹਾਡੀਆਂ ਦੁਆਵਾਂ ਦੇ ਨਾਲ ਤੇ ਲਾ ਵੀ ਮਿੱਤਰੋ ਅੱਜ ਯਾਰ ਨੂੰ ਚੱਲੇ ਪੁਰਾਣੀ ਥਾਰ ਲੈਣ ਉਹ ਵੀ ਆਪਣੀ ਤਿਆਰ ਹੋ ਗਈ ਹੈ ਮੁੱਗੇ ਚੱਲੇ ਆਪਾਂ नवी आ लगी इन्हू भी खड़ा इन्हू भी हुक लवा के लियावे तो वह भी लैके आवेंगे कल या परसों फिर इन्हों का टोजन पावे ये हुक लवा के लियानी थले थोड़ी आउट तो शायद लगेगी पर अपन लवानी ही पैनी है क्योंकि उस तो बिना टोजन नहीं पैना अपने पुठे पंगे जड़े ना वो नहीं ले जाने सो चलीए तू जो उत्ते वाला माहौल आनू आके विखाऊंगा फिलहाल तो यार नहीं हम चले है तैयारी खिंच ली आप ਜਿੱਦਾਂ ਹੈਗੇ ਉਦਾਂ ਆਪਾਂ ਚੱਲ ਜਾਣਾ ਵਾ ਹੈ ਇੱਦਾਂ ਚੰਬਾ ਚੁੱਪਾਂ ਦੇ ਨਾਲ ਹੀ ਮਤਲਬ ਅੱਗੇ ਤੁਹਾਨੂੰ ਕਹਿੰਦਾ ਨਾ ਜਿੱਦਾਂ ਬੰਦਾ ਕੰਫਰਟੇਬਲ ਰਹਿੰਦਾ ਨਾ ਬੰਦੇ ਨੂੰ ਉਹ ਕੱਪੜੇ ਪਾਉਣੇ ਚਾਹੀਦੇ ਆ
ਤੇ ਇੱਕ ਵੀਰ ਦਾ ਬਹੁਤ ਸੋਹਣਾ ਕਮੈਂਟ ਆਇਆ ਹੈ ਕਹਿੰਦਾ ਵੀਰ ਮੈਨੂੰ ਖੁਸ਼ੀ ਹੋਈ ਆ ਕਿ ਤੂੰ ਵੀ ਪ੍ਰਮੋਸ਼ਨ ਸ਼ੁਰੂ ਕਰਤੀਆਂ ਯੂਟਿਊਬ 'ਤੇ ਅਤੇ ਤਾਂ ਤੁਸੀਂ ਗੱਡੀਆਂ ਭੰਨਦੇ ਰਹਿੰਦੇ ਜਾਂ ਤੁਹਾਨੂੰ ਚਲੋ ਉੱਥੋਂ ਪੈਸੇ ਮਿਲਣਗੇ ਜਾਣ ਮੇਰੀ ਮੈਂ ਕਦੀ ਵੀ ਅੱਜ ਤੱਕ ਨਾ ਗਲਤ ਚੀਜ਼ ਨੂੰ ਪ੍ਰਮੋਟ ਨਹੀਂ ਕੀਤਾ ਜੇ ਕੋਈ ਵੀ ਚੀਜ਼ ਮੈਂ ਮੰਨ ਲਓ ਤੁਹਾਨੂੰ ਦੱਸਦਾ ਨਾ ਜਾਂ ਕੋਈ ਚੀਜ਼ ਨੂੰ ਪ੍ਰਮੋਟ ਕਰਦਾ ਉਹਨੂੰ ਪਹਿਲਾਂ ਮੈਂ ਆਪ ਵਰਤ ਕੇ ਵੇਖਣਾ ਜੇ ਮੇਰੇ ਕੰਮ ਦੀ ਹੋਵੇ ਠੀਕ ਆ ਪਰ ਫਿਰ ਵੀ ਮੈਂ ਤੁਹਾਨੂੰ ਤਾਂ ਦੱਸ ਦਾਂਗਾ ਜੇ ਤੁਹਾਡੇ ਕੰਮ ਦੀ ਹੋਵੇ ਤੁਸੀਂ ਉਹ ਚੀਜ਼ ਨੂੰ ਬਾਏ ਕਰ ਸਕੋ ਜਾਂ ਉਹ ਕੰਮ ਕਰ ਸਕੋ ਹੁਣ ਆਪਾਂ BMS ਬਾਈ 'ਤੇ ਜਾਂਦਾ ਮੈਂ ਕੱਪੜੇ ਉੱਥੋਂ ਲੈਂਦਾ ਵਾਂ ਮੈਂ ਪਹਿਲਾਂ ਲੈਂਦਾ ਵਾਂ ਫਿਰ ਪਾਉਂਦਾ ਫਿਰ ਤੁਹਾਨੂੰ ਦੱਸਦਾ ਨਾ ਇੱਦਾਂ ਹੀ ਹੈ ਕੋਈ ਚੀਜ਼ ਜਿੱਦਾਂ ਹੁਣ ਮੰਨ ਲਓ ਆਪਾਂ ਕਿਸੇ ਚੀਜ਼ ਨੂੰ ਪ੍ਰਮੋਟ ਕਰਦੇ ਹਾਂ ਤਕਰੀਬਨ ਪਹਿਲਾਂ ਬੰਦਾ ਆਪਣੇ 'ਤੇ ਲਾਗੂ ਕਰਕੇ ਵੇਖੇ ਆਪਾਂ ਉਹ ਚੀਜ਼ ਕਦੀ ਵੀ ਨਹੀਂ ਕੀਤੀ ਨਾ ਕਰਨੀ ਆ ਕਿ ਜਿਹੜਾ ਕੰਮ ਖੁਦ ਕਰਕੇ ਨਹੀਂ ਵੇਖਿਆ ਹੈ ਨਾ ਉਹ ਬਾਈ ਨੇ ਕਮੈਂਟ ਕੀਤਾ ਸੋਹਣਾ ਲੱਗਾ ਮੈਨੂੰ ਆਪਾਂ ਹੁਣ ਚੱਲੀਏ ਪਰ ਮੰਡੀ ਕੰਡਿਆ ਸਰਪੰਚ ਨੂੰ ਹੀ ਸਪਲੀਮੈਂਟ ਦਾ ਸਮਾਨ ਲੈਣ ਗਏ ਗੋਰੀ ਦਾ ਪ੍ਰੈਕਟੀਕਲ ਸੀ ਅੱਜ ਅਤੇ ਅੱਜ ਮੈਂ ਤਾਂ ਹਰ ਦੋਵਾਂ ਨੂੰ ਇਕੱਲਿਆਂ ਨੂੰ ਜਾਣਾ ਪੈਣਾ ਅਤੇ ਲੈ ਕੇ ਆਉਂਦੇ ਹਾਂ ਕਿਉਂਕਿ ਉਹ ਤਿਆਰ ਹੋਈ ਦੋ ਤਿੰਨ ਦਿਨ ਹੋ ਗਏ ਤਿਆਰ ਹੋਈ ਇੱਥੇ ਲੱਗੀ ਆ ਅਤੇ ਮੈਂ ਕਿਹਾ ਲੈ ਆਈਏ ਇੱਦਾਂ ਨਿਗੇ ਨੇ ਕੰਮ ਮੁੱਕਦੇ ਨਹੀਂ ਆਪਣੇ ਹੈ ਨਾ ਪਰ ਮੈਨੂੰ ਚੱਕੀਏ ਸਿੱਧਾ ਵਜੀਏ ਆ ਗਏ ਮੋਗੇ ਕਿਉਂਕਿ ਉੱਥੇ ਆਪਾਂ ਨੂੰ ਦੋ ਘੰਟੇ ਘੱਟੋ ਘੱਟ ਲੱਗ ਜਾਣੇ ਦੀ ਹੁੱਕ ਲਵਾਉਂਦੇ ਹੈ ਨਾ ਦੂਜੀ ਗੱਡੀ ਤਾਂ ਆਪਣੀ ਰੈਡੀ ਪਈ ਉੱਥੇ ਭਿੰਡੀ ਮੇਰੀ ਫੇਵਰੇਟ ਆ ਕਿਉਂਕਿ ਇਹ ਚੀਜ਼ ਗਰਮੀਆਂ 'ਚ ਮਿਲਦੀ ਸਿਆਲ 'ਚ ਮਿਲ ਜ਼ਰੂਰ ਜਾਊਗੀ ਤੁਹਾਨੂੰ ਪਰ ਉਹ ਗੱਲ ਨਹੀਂ ਬਣਦੀ ਜਿਹੜੀ ਘਰ ਦੀ ਘਰ ਦੀ ਵੀ ਆ ਜਿਹੜੀ 'ਚ ਆਪਾਂ ਵਿੱਚ ਬੇਰ 'ਤੇ ਖਾਂਦੇ ਹਾਂ ਨਾ ਉਹ ਚੀਜ਼ ਦਾ ਮਜ਼ਾ ਨਹੀਂ ਆਉਂਦਾ ਹੈ ਨਾ ਅੰਬ ਸਿਆਲ 'ਚ ਵੀ ਖਾਵਾਂਗੇ ਉਹ ਗੱਲ ਨਹੀਂ ਬਣਦੀ ਪਰ ਜਿਹੜਾ ਗਰਮੀਆਂ ਜੂਨ ਜੁਲਾਈ 'ਚ ਖਾਣਾ ਆਪਾਂ ਉਹ ਫਿਰ ਤੈਨੂੰ ਪਤਾ ਇੰਡੀ ਹੋ ਜਾਣਾ ਫਿਰ ਅੱਜ ਰੋਟੀ ਖਵਾਏਂਗਾ ਤੂੰ ਮਿੱਤਰਾ ਗਰਮਾ ਗਰਮ ਫੁਲਕਾ ਮੇਰੇ ਭਰਾ ਬਾਹਰ ਇੰਜਣਾ ਹਰਮਣਾ ਆਪਣੇ ਵੀਰ ਜਿਹੜੇ ਵੀਰ ਭਰਾ ਬਾਹਰ ਟੱਕ ਟੁੱਕ ਚਲਾਉਂਦੇ ਆ ਜਾਂ ਸਿਕਿਉਰਟੀਆਂ ਕਰਦੇ ਪੰਜ ਪੰਜ ਸੱਤ ਸੱਤ ਸਾਲ ਹੋ ਗਏ ਹੈ ਨਾ ਉਹ ਵੀਰਾਂ ਦੇ ਮੈਸੇਜ ਆਉਂਦੇ ਨਾ ਬੜਾ ਪੜ੍ਹ ਕੇ ਦੁੱਖ ਹੁੰਦਾ ਕਿ ਉਹ ਵਿਚਾਰੇ ਆਪਣੇ ਘਰ ਤੋਂ ਦੂਰ ਆ ਕੰਮਾਂ ਕਾਰਾਂ ਕਰਕੇ ਮਜ਼ਬੂਰੀਆਂ ਜਾਣਾ ਪੈਂਦਾ ਤੂੰ ਵੀ 8 ਸਾਲ ਲਾਏ ਸੀ ਡੁਬਈ ਤੇ ਜਦੋਂ ਹਰਮਨ ਨੇ ਆਉਣਾ ਤੇ ਅਸੀਂ ਵੇਹੇ ਜੋ ਮੈਂ ਰੋਣਾ ਜਦੋਂ ਇਹਨੇ ਜਾਣਾ ਉਦੋਂ ਵੀ ਰੋਣਾ ਜਿੱਦਾਂ ਆਉਣਾ ਉਦੋਂ ਵੀ ਰੋਣਾ ਮੈਨੂੰ ਇਹਦਾ ਪਿਆਰ ਹੀ ਖਿੱਚ ਕੇ ਲਾਇਆ ਮੈਂ 2017 ਤੋਂ ਬਾਅਦ ਨਹੀਂ ਫਿਰ ਗੇਅਰ ਪਾਇਆ ਉਦੋਂ 2017 ਤੋਂ ਬਾਅਦ ਇਹਨੂੰ ਜਾਣ ਹੀ ਨਹੀਂ ਦਿੱਤਾ ਫਿਰ ਇਹਨੂੰ ਰੱਖ ਲਿਆ ਪੱਕਾ ਇੱਥੇ ਮੈਂ ਇੱਥੇ ਥੋੜ੍ਹਾ ਕੰਮ ਕਰ ਲਾਂਗੇ ਆਪਾਂ ਆਪਣੇ ਘਰੇ ਰਹਿਣਾ ਥੋੜ੍ਹੀ ਕਮਾਈ ਖਾ ਲਾਂਗੇ ਪਰ ਰਹਿਣਾ ਘਰਦਿਆਂ ਦੇ ਕੋਲ ਹੀ ਆ ਚਲੋ ਜਿਹੜੇ ਭਰਾ ਗਏ ਉਹਨਾਂ ਦੀ ਮਜਬੂਰੀਆਂ 100 ਮਜਬੂਰੀਆਂ ਹੁੰਦੀਆਂ ਯਾਰ ਹਾਲਾਤ ਬੰਦੇ ਨੂੰ ਬੜਾ ਕਰਾ ਦਿੰਦੇ ਤੇਰੇ ਰੋਣ ਨਹੀਂ ਵੇਖੇ ਜਾਂਦੇ ਹਾਲਾਤ ਬੜਾ ਕਰਾ ਦਿੰਦੇ ਆ ਚਾਹ ਪੀ ਲਈਏ ਕਰਾ ਲਈ ਇੱਕ ਮਸਾਲਾ ਮਸੂਲਾ ਮਤਲਬ ਕੁੱਟ ਕੇ ਬਣਾ ਕੇ ਨਾ ਹੈ ਚੰਗੀ ਤਰ੍ਹਾਂ ਲਾਚੀ ਲੁਚੀ ਠੋਕ ਕੇ ਤੁਰੇ ਜਾਵਾਂਗੇ ਬਾਅਦ 'ਚ ਰਾਹ ਕਿਤੇ ਰੁਕਣ ਦੀ ਲੋੜ ਨਹੀਂ ਚੱਲ ਫਿਰ ਚਾਹ ਦਾ ਕਰਾ ਦੇ ਯਾਰ ਕੰਮ ਹੋਣੀ ਹੈ ਨਾ ਆਪਣੇ ਦੂਜੇ ਉਹ ਯਾਰ ਉਹ ਗਏ ਜਾਣਾ ਆਪਾਂ ਚੰਡੀਗੜ੍ਹ ਚੇਤਾ ਕਰਾਂਗੇ ਲੈ ਕੇ ਆਵਾਂਗੇ ਯਾਰ ਚਾਹ ਪੀ ਕੇ ਨਿਕਲੀ ਯਾਰ ਲੇਟ ਬਹੁਤ ਹੋ ਗਏ ਆਪਾਂ ਹਜੇ ਆਪਾਂ ਸਾਰਾ ਰਾਹ ਕੰਮ ਕਰਨੇ ਆ ਦੋ ਦਫ਼ਤਰਾਂ ਜਾਣਾ ਜਾਂਦੇ ਚੱਲ ਫਿਰ ਮੈਂ ਤਾਂ ਗੱਡੀ 'ਚ ਬਣਾ ਭਰਾ ਮੇਰੇ ਕੋਲ ਖੱਜਲ ਹੋ ਜਾਂਦਾ ਹਾਂ ਕੀ ਕਹਿੰਦੇ ਕੱਢਿਆ ਲੈ ਹਾਲੇ ਨੌ ਵੱਜਦੇ ਮੇਰੇ ਪੈਰਾਂ ਦੇ ਤੇਰੇ ਹਾਲੇ ਚੱਲੀਏ ਮੋਗੇ ਨੂੰ ਥਾਰ ਲੈ ਗਈ ਨਾ ਫਿਰ ਹੈ ਓਏ ਆ ਜਾ ਅੰਦਰ ਬਾਹਰ ਨਹੀਂ ਜਾਣਾ ਮੇਰਾ ਪੁੱਤਰ ਗਾਜੇਗਾ ਮੈਂ ਵੀ ਮਿੱਤਰਾ ਮੀਂਹ ਰੁਕਣ ਦਾ ਨਾਂ ਨਹੀਂ ਲੈਣ ਡਿਆ ਬੱਦਲ ਫਿਰ ਚੜ੍ਹ ਕੇ ਆ ਗਿਆ ਜੇ ਹੈਂ ਅਤੇ ਗਾਣੇ ਦਾ ਸ਼ੂਟ ਸਾਡਾ ਲੇਟ ਹੀ ਹੁੰਦਾ ਜਾਣ ਡਿਆ ਅਸੀਂ ਸੋਚਿਆ ਕਿ ਅੱਜ ਮੌਸਮ ਵਧੀਆ ਆ ਚੱਲ ਜੇ ਕੱਲ੍ਹ ਸ਼ੂਟ ਕਰ ਲਾਂਗੇ ਜਾਂ ਪਰਸੋਂ ਨੂੰ ਗੁਰਪ੍ਰਤਾਪ ਬਾਈ ਨੂੰ ਮੈਂ ਕੀਤਾ ਫੋਨ ਅਤੇ ਕੱਪੜੇ ਕੁੱਪੜੇ ਸਾਰੇ ਸਿਲੈਕਟ ਕਰ ਲਏ ਆ ਅਤੇ ਬਾਬੇ ਦੀ ਕਿਰਪਾ ਨਾਲ ਪਰ ਹਜੇ ਨਾ ਮੌਸਮ ਸਾਨੂੰ ਅਜੇ ਇਜਾਜ਼ਤ ਨਹੀਂ ਦੇਣ ਡਿਆ ਗਾਣਾ ਸ਼ੂਟ ਕਰਨ ਦੀ ਬਾਕੀ ਕਹਿੰਦੇ ਨਾ ਜੋ ਕੁਛ ਵੀ ਹੁੰਦਾ ਉਹ ਚੰਗੇ ਲਈ ਹੀ ਹੁੰਦਾ ਜੇ ਗਾਣਾ ਲੇਟ ਹੋਣ ਡਿਆ ਤਾਂ ਵੀ ਕੋਈ ਵਜ੍ਹਾ ਹੋਊਗੀ ਤਾਂ ਕੋਈ ਕਾਰਨ ਹੋਊਗਾ ਹੈ ਨਾ ਮੇਰੀ ਜਾਣ ਬਾਕੀ ਆਪਾਂ ਥਾਰ 2-3 ਦਿਨ ਲੇਟ ਲੈਣ ਚੱਲੇ ਇਹਦੀ ਵੀ ਕੋਈ ਵਜ੍ਹਾ ਹੋਊਗੀ ਠੀਕ ਹੈ ਚੱਲੇ ਯਾਰ ਹੋਣੀ ਨਵੀਂ ਥਾਰ ਲੈਣ ਮੈਂ ਉਹ ਮਤਲਬ ਕਿ ਪੁਰਾਣੀ ਸਾਡੇ ਮੇਰੇ ਪਤਾ ਨਵੀਂ ਆ ਉਹ ਕਿਉਂਕਿ ਮੈਂ ਉਹਨੂੰ ਬਹੁਤ ਜ਼ਿਆਦਾ ਪਿਆਰ ਨਾਲ ਬਣਾਇਆ ਇਹਨੂੰ ਵੀ ਬਹੁਤ ਪਿਆਰ ਨਾਲ ਬਣਾਇਆ ਵਾ ਪਰ ਇਹ 'ਤੇ ਜ਼ਿਆਦਾ ਪੈਸੇ ਲੱਗ ਗਏ ਉਹ 'ਤੇ 4 ਲੱਖ ਲੱਗਾ ਸੀ ਮੋਡੀਫਾਈ ਕਰਾਉਣ 'ਤੇ ਇਹ 'ਤੇ ਘੱਟੋ ਘੱਟ ਵੀ 7 ਲੱਖ ਲੱਗ ਗਿਆ ਹੁਣ ਤੱਕ ਅਤੇ ਉਹ ਥੋੜ੍ਹੇ ਪੈਸਿਆਂ 'ਚ ਜ਼ਿਆਦਾ ਜੱਚ ਗਈ ਇਹ ਜ਼ਿਆਦਾ ਪੈਸਿਆਂ ਜ਼ਿਆਦਾ ਜੱਚੀ ਆ ਹੈ ਨਾ ਮਤਲਬ ਵੀ ਦੋਵੇਂ ਭਰਾ ਚੱਲੇ ਹਾਂ ਆਉਂਦੇ ਯਾਰ ਅਸੀਂ ਵੱਖੋ ਵੱਖਰੀ ਗੱਡੀ 'ਚ ਖਿੱਚੀ ਆਉਣੀ ਆ ਜੀ ਅਸੀਂ ਪਰ ਆਉਣਾ ਮਜ਼ੇ ਮਜ਼ੇ ਫਨ ਕਰਦੇ ਨਾ ਤਾਂ ਜੱਡ ਕੰਮ ਹੋਰ ਕਰਨਾ 2 ਦਫ਼ਤਰ ਵਾਲੇ ਕੰਮ ਆ ਉਹ ਕਰਕੇ ਤੇ ਫਿਰ ਚੱਲਦੇ ਆ ਤਰਨ ਤਰਨ ਆਏ ਜਿੱਥੇ ਹਰਮਨ ਨੂੰ ਕੰਮ ਸੀ ਯਾਰ ਵੀ ਬਾਹਰ ਹੀ ਬੈਠੇ ਆ ਦਫ਼ਤਰਾਂ ਦੇ ਕੰਮ ਇਹੋ ਜਿਹੇ ਹੁੰਦੇ ਇੱਥੇ ਹਰਮਨ ਕਿੰਨਾ ਟਾਈਮ ਲੱਗਣਾ ਅਤੇ ਮੀਂਹ ਵੀ ਇੰਨਾ ਜ਼ਿਆਦਾ ਪੈਣ ਡਿਆ ਨਾ ਕੱਲ੍ਹ ਨੂੰ ਗੱਲਾਂ ਹੀ ਆ ਪਈਆਂ ਨੂੰ 10 ਮਿੰਟ ਹੋ ਗਏ ਅੰਦਰ ਗਏ ਨੂੰ ਅਤੇ ਯਾਰ ਹੁਣ ਇੱਥੇ ਬਾਹਰ ਬੈਠੇ ਪੌੜੀਆਂ ਡੇਰਾ ਲਾ ਕੇ ਆ ਗਿਆ ਹੁਣ ਹੋ ਗਿਆ ਚੱਲ ਚੱਲੀਏ ਯਾਰ ਹੁਣ ਇੱਥੇ ਡੇਰੇ ਲਾ ਕੇ ਜਾਂ ਥਾਂ ਦਫ਼ਤਰਾਂ ਦੇ ਕੰਮ ਲੰਬੇ ਚੌੜੇ ਆ
दफ्तर आले काम अपने हो जाने नहीं होना है मौसम बहुत ज्यादा खराब है हां करिए पट्टी वाला काम करते पहले टाइम कितना हो गया मैं भी डेढ़ ते हम इथे बच गया हां पट्टी वाले हो आ गए ਤੁਹਾਡੇ ਸ਼ਹਿਰ ਜਿਹੜੇ ਵੀਰ ਭਰਾ ਇੱਥੋਂ ਦੇ ਵੇਦੇ ਆਉਂਗੇ ਤੁਹਾਡੇ ਸ਼ਹਿਰ ਦੇ ਦੋ ਚਾਰ ਕੰਮ ਕਰਕੇ ਜਾਣਾ ਇੱਥੇ ਇੱਥੇ ਕਾ ਦਫ਼ਤਰ ਹਰਮਨ ਇੱਥੇ ਵੀ ਵਿਚਾਰੀ ਨਹੀਂ ਆਪਣਾ ਉੱਥੇ ਜਿਹੜਾ ਉੱਥੇ ਤਰਨ ਤਰ ਕੰਮ ਉਹ ਇੱਥੇ ਹਣਾ ਉਹ ਉਹਨਾਂ ਦਾ ਹੋਰ ਕੋਈ ਹੁਣ ਕੰਮ ਆਪਣਾ ਅੱਛਾ ਹਾਂ ਤੇ ਕੰਮ ਹੀ ਨਹੀਂ ਮੁੱਕਦੇ ਗੁਰੂਆ ਟਾਈਮ ਕਿੰਨਾ ਆ ਗਿਆ ਪੱਟੀ ਪੱਟੀ ਆ ਹੈ ਫਰੀ ਜੋ ਸ਼ਾਮਾ ਤੱਕ ਦਫ਼ਤਰਾਂ ਦੇ ਵਿੱਚ ਲੱਗ ਤੂੰ ਗਿਆ ਤੇ ਲਟਾ ਕੀ ਕਰਨੀ ਪੜੋ ਨਿੱਕੇ ਨੂੰ ਵਿਖਾਉਣੀ ਆ ਨਿੱਕਾ ਕੀ ਕਹੂਗਾ ਉਹ ਬਲੌਗ ਵੇਂਦਾ ਹੈ ਨਿੱਕਾ ਬਲੌਗ ਵੇਂਦਾ ਹੈ ਹਾਂ ਉਹਨੂੰ ਕਹਣਾ ਤੇਰੀ ਯਾਰ ਮਿਲੇ ਕਈ ਬੰਦੇ ਵੀਰੇ ਯਾਰ ਇੰਨੇ ਰੌਣਕੀ ਮਿਲਦੇ ਨਾ ਮਿਲ ਕੇ ਖੁਸ਼ੀ ਹੁੰਦੀ ਆ ਤੇ ਕਈ ਬੰਦੇ ਇਹੋ ਜਿਹੇ ਮਿਲਦੇ ਆ ਉਹਦਾ ਮਿਲਣਾ ਵੀ ਹੁੰਦਾ ਫੋਟੋ ਵੀ ਕਰਾਉਣੀ ਵੀ ਆਕੜ ਇੰਨੀ ਹੁੰਦੀ ਨਾ ਕੁੜੀ ਆ ਵੀ ਮੈਂ ਫਿਰ ਅੰਦਰ ਅੰਦਰ ਕਿਹੜਾ ਖੁਸ਼ ਹੋਣ ਲੱਗਾ ਗੁਰੂਆ ਵੇਲਾ ਕਿੱਦਾਂ ਦੇ ਬੰਦੇ ਬੰਦੇ ਮਿਲਦੇ ਹਨਾ ਪਰ ਜ਼ਿਆਦਾ ਸਾਨੂੰ ਵਧੀਆ ਹੀ ਮਿਲਦੇ ਆ ਸੌ ਚ ਇੱਕ ਅੱਧਾ ਬੰਦਾ ਇਹੋ ਜਿਹਾ ਮਿਲਦਾ ਕਿ ਜਿੰਨੇ ਪਤਾ ਨਹੀਂ ਕਾਹਦੀ ਤਵਾ ਵਿਗੜੀ ਹੁੰਦੀ ਆ ਆ ਕੇ ਆਪਣਾ ਪਿੰਡ ਭਲਾ ਇਸ ਪਿੰਡ ਲਾਗੇ ਨਹੀਂ ਆ ਅੱਛਾ ਤੂੰ ਉਹੀ ਨਹੀਂ ਆ ਜਿਹੜਾ ਇੰਸਟਾ ਜਿਹਾ ਤੇ ਆਉਂਦਾ ਉਹ ਇੱਦਾਂ ਇੱਦਾਂ ਕੁਣੀ ਹੁੰਦੀ ਬੰਦਿਆਂ ਦੀ ਮੈਂ ਕਹਿੰਦਾ ਹਾਂਜੀ ਵੀਰ ਜੀ ਤੇ ਆ ਕਰਾਈ ਮਾੜੀ ਫੋਟੋ ਜੀ ਕਰਾਈ ਮਨ ਤਾਂ ਦੱਸਣ ਦਿਆ ਹੁੰਦਾ ਕਿ ਨਾ ਮਨ ਚ ਮੁੱਕੇ ਯਾਰ ਕੀ ਬੰਦਾ ਕਵੇ ਹੋਣਾ ਨਾ ਤੇ ਅੱਜ ਵਾਲੇ ਪੱਟੀ ਵਾਲਾ ਕੰਮ ਤਾਂ ਸਾਡਾ ਹੋ ਗਿਆ ਪਰ ਅਸੀਂ ਲੇਟ ਹੋ ਗਏ 2 ਵੱਜ ਗਏ ਮਤਲਬ ਸਾਨੂੰ ਇੱਥੇ ਅੱਜ ਤੇ ਸੋ ਅੱਜ ਥਾਰਲੈਂਡ ਨਹੀਂ ਜਾਵਾਂਗੇ ਕਿਉਂਕਿ ਲੇਟ ਹੋ ਗਏ ਆ ਜੇ 2 ਵਜੇ ਇੱਥੋਂ ਤੁਰੇ ਤੇ 2 ਘੰਟੇ ਹੁਣ ਜਾਣ ਲੱਗਿਆ ਲੱਗਣੇ ਆ ਤੇ 4 ਵੱਜ ਗਏ ਤੇ ਬਾਅਦ ਵਿੱਚ ਕੰਮ ਕਰਾਉਂਦਾ ਟਾਈਮ ਲੱਗ ਜਾਣਾ ਫਿਰ ਇਹਦੀ ਹੁੱਕ ਲਵਾਉਣੀ ਆ ਤੇ 2 ਘੰਟੇ ਨੂੰ ਚਾਹੀਦੇ ਆ 6 ਵੱਜ ਗਏ ਤੇ ਫਿਰ ਮਜ਼ਾ ਜਿਹਾ ਨਹੀਂ ਆਉਣਾ ਜਾਣ ਦਾ ਕਿ ਜਿਮ ਵੀ ਲਾਉਣਾ ਜਿਮ ਛੁੱਟ ਜਾਣਾ ਫਿਰ ਹਨਾ ਤੇ ਐਵੇਂ ਹਜੇ ਰੋਟੀ ਪਾਣੀ ਵੀ ਖਾਣਾ ਭੁੱਖਾ ਨੂੰ ਫੇਰ ਲੱਗੀ ਘਰੋਂ ਖਾ ਕੇ ਤੁਰੇ ਭੁੱਖਾ ਨੂੰ ਫੇਰ ਲੱਗੀ ਆ ਪਰ ਹੁਣ ਸਾਡਾ ਇਰਾਦਾ ਵਾ ਕਿ ਇਹਦਾ ਜਿਹੜਾ ਸਾਊਂਡ ਸਿਸਟਮ ਹੈ ਜਮਾ ਫੁੱਦੂ ਜੋ ਮੈਂ ਤਾਂ ਗੱਲਾਂ ਉਹ ਕਰਦਾ ਜਿਹੜੀਆਂ ਹੈਗੀਆਂ ਥਾਰ ਦਾ ਜਿਹੜਾ ਸਾਊਂਡ ਸਿਸਟਮ ਪਿੱਛੋਂ ਦਾ ਜਮਾ ਫੁੱਦੂ ਆ ਬਿਲਕੁਲ ਬੇਕਾਰ ਆ ਨਾ ਵਿੱਚ ਸਟੋਰੀ ਪਾਉਂਦਾ ਮਜ਼ਾ ਆਉਂਦਾ ਵਾ ਨਾ ਸੁਣਦਾ ਹੀ ਮਜ਼ਾ ਆਉਂਦਾ ਆ ਤੇ ਉਹ ਮੈਂ ਇੱਦਾਂ ਜਾ ਕੇ ਚੇਂਜ ਕਰਾਈ ਆਹ ਸੀਡੀ ਐਲਈਡੀ ਜਿਹੜੀ ਦਿੱਤੀ ਹੈ ਤੇ ਚਲੋ ਠੀਕ ਆ ਕੁਛ ਹੱਦ ਤੱਕ ਜਿਹੜੇ ਸਪੀਕਰ ਆ ਨਾ ਉਹ ਸਾਰੇ ਚੇਂਜ ਕਰਾਵਾਂਗੇ ਉਹ ਹੁਣ ਆਪਣੇ ਤਨ ਤਰਨ ਬਾਈ ਆ ਵੀ ਅੜਦੀ ਆ ਕਿ ਹਾਂਜੀ ਗੱਡੀ ਨਵੀਂ ਲਈ ਯਾਰ ਸੀਡੀ ਵੀ ਰੁਕੀ ਜਾਂਦੀ ਲਾਲੋ ਸਾਹਿਬ ਕੀ ਪਤਾ ਨਹੀਂ ਹੁਣ ਜੇ ਪੁੱਛੀ ਆ ਇਹ ਭਾਜੀ ਇਹ ਨਾ ਸਕੈਨ ਕਰਨ ਵਾਲੀ ਕਿ ਸਾਲਿਓ 10 ਦਿਨ ਗੱਡੀ ਲਈ ਨਹੀਂ ਹੋਈ ਤੇ ਸਕੈਨ ਕਰਾਉਂਦੇ ਫਿਰ ਕੀ ਹੁਣ ਬੰਦਾ ਪੁੱਛੀ ਇਹਨਾਂ ਨੂੰ ਤੇ ਹੁਣ ਸਪੀਕਰਾਂ ਦਾ ਕੰਮ ਆਪਾਂ ਕਰਾਉਣਾ ਜਿੱਥੋਂ ਆਪਾਂ ਟ੍ਰੈਕਟਰ ਦੇ ਸਿਸਟਮ ਲਵਾਇਆ ਨਾ ਉਹ ਬਾਈ ਕੋ ਚੱਲਦੇ ਆ ਉਹ ਬਾਈ ਨਾਲ ਗਲਤੀ ਹੋਈ ਨਹੀਂ ਸਿੱਧਾ ਜਾ ਵਜਣਾ ਆਪਾਂ ਦੁਕਾਨ ਤੇ ਪਹਿਲਾਂ ਕੁਝ ਖਾਣੇ ਪੀਨੇ ਆ ਤੇ ਫਿਰ ਜਾ ਕੇ ਕਰਾਉਂਦੇ ਆ ਉੱਤਰ ਆਈ ਯਾਰ ਹੁਣੇ ਤੇ ਪਹੁੰਚ ਗਏ ਤਰਨਤਾਰਨ ਹੈ ਵਾਪਸੀ 2:30 ਵੱਜ ਕੇ ਉਹ ਤੇਰੀ ਵੇਖੀ ਵੇ ਭਾਊ ਇਹ ਕਵੇ ਬੰਦਾ ਗਲਤੀ ਤੋਂ ਨਿਕਲਦੀ ਗੱਡੀ ਵਾਲੇ ਦੀ ਭਾਵੇਂ ਜਿੰਨੀ ਮਰਜ਼ੀ ਸਹੀ ਚਲਾ ਲਓ ਹੈ ਦੱਸਦਾ ਨਹੀਂ ਆ ਬੋਲਦਾ ਨਹੀਂ ਆ खाना है कुछ पर मैं डकार फिर होर तरह के आज खाना नहीं मंगता ढिड ढिड कहता थोड़ा जूस जस पी गए टाइम सारो साले ਨੱਬੀ ਕਿਲੀ ਸ਼ਰਮੀ ਲਾਈ 90 ਕਿਲੀ ਆਉਂਦੇ ਜੇ ਹੈ ਤਾਂ ਕਰਕੇ ਫਿਰ ਯਾਰ ਹੋਣੀ ਜਾਂਦੇ ਕਿ ਪਹਿਲਾਂ ਦੁਕਾਨ ਤੇ ਪਹੁੰਚੀ ਹੋ ਸਕਦਾ ਆਪਣਾ ਉਹ ਭਾਊ ਹੀ ਆਪਣੀ ਸੇਵਾ ਪਾਣੀ ਕਰਦੇ ਕੋਈ ਹੈ ਕੋਈ ਮਾਨ ਤਾਂ ਕਰਦੇ ਵੀ ਆਪਣਾ ਆਪ ਵੀ ਕਰੇ ਆਪ ਮੰਗ ਲੈਣਾ ਆਪਾਂ ਕਹਿੰਦਾ ਕਿ ਭਾਜੀ ਕੋਈ ਵੇਖ ਖਾਣ ਨੂੰ ਸ਼ੀਰੇ ਨਹੀਂ ਲੱਗੇ ਬੰਨੇ ਕੋਈ ਢੀਠ ਹੈਗੇ ਢੀਠ ਸਿਰੇ ਦੇ ਢੀਠ ਬੰਦੇ ਅਸੀਂ ਤਾਂ ਹੈ ਆਵੇ ਕਿ ਰੇੜੀ ਆਦਰ ਵੇ ਰੇੜੀਆਂ ਗੱਲੀਆਂ ਜੇ ਆਪਾਂ ਨਾ ਪੁੱਛੇ ਤਾਂ ਭੋਲੀ ਤੁਰੇ ਆਉਣਾ ਰੇੜੀ ਜਾਣ ਨੂੰ ਆਪਾਂ ਨੂੰ ਕਹਿ ਦੇਣਾ ਉਹਨੂੰ ਨਾ ਭਾਜੀ ਮੰਗਾ ਲਓ ਸਾਡੇ ਖਾਣ ਨੂੰ ਕੁਝ ਨਾ ਕੁਝ ਪੈਸੇ ਦਾਂਗੇ ਹਾਂ ਨਹੀਂ ਤਾਂ ਲੱਗ ਬੰਨੇ ਕੋਈ ਨਾ ਕੋਈ ਹੋਣਾ ਇਦਾਂ ਗੱਲ ਕਰਦਾਂਗੇ ਨਾ सारे चेंज करवाने ਫਿਲਟਰ ਇਹ ਵੀ ਕਰਨੇ ਪੈਣੇ ਚੇਂਜ ਆਪਾਂ ਸਾਰੇ ਚੇਂਜ ਕਰ ਰਹੇ ਆ ਆਪਾਂ ਏਜੰਸੀ ਦਾ ਸਿਸਟਮ ਰੱਖਣਾ ਹੀ ਨਹੀਂ ਹੈ ਇਹ ਕਿਹੜੇ ਆ ਬਲੂ ਪੰਕ ਥੱਲੇ ਸੋਨੀ ਵਾਲੇ ਆ ਸੋਨੀ ਜੋਨਸ
ਆਪਾਂ ਨੂੰ ਨਾ ਬੇਸ ਵਾਲਾ ਕੰਮ ਨਹੀਂ ਚਾਹੀਦਾ, ਆਪਾਂ ਨੂੰ ਕਲੈਰਿਟੀ ਚਾਹੀਦੀ ਆਵਾਜ਼ ਦੀ, ਕਲੀਅਰੈਂਸ ਜੀ ਹੋਵੇ ਨਾ, ਜਿੱਦਾਂ ਅੰਡਾਵਰ ਦੇ ਆ। ਬੇਸ ਵਾਲਾ ਕੰਮ ਨਹੀਂ ਸੁਣਿਆ ਨਹੀਂ ਜਾਂਦਾ ਹੈ ਨਾ ਹਰਮਨ, ਹੈਨਾ ਬਾਹਰ ਦੀ ਕੰਪਨੀ ਹੈ ਨਾ, ਆਹ ਜਿਹੜੀ ਆਹ ਬਾਹਰ ਦੀ ਕੋਈ ਬਲੂ ਪੰਕ ਜਰਮਨ ਦੀ ਕੰਪਨੀ ਹੈ। ਅੱਛਾ ਸੋਹਣੀ, ਚਲੋ ਹੈਗੀ ਵਧੀਆ ਠੀਕ ਹੈ। ਆ ਗਿਆ ਸੂਤਰ, ਸੂਤਰ ਵੀ ਅੱਡਾ ਆ ਗਿਆ ਇਹਦੇ, ਆਪਾਂ ਚੇਂਜ ਕਰਾਤੇ ਸਰ ਯਾਰ, ਖਾਤੇ ਆ ਕੰਪਨੀ ਦੀ, ਮੈਨੂੰ ਆਵਾਜ਼ ਜ਼ਿਆਦਾ ਸੋਹਣੀ ਲੱਗੀ। ਟਵਿੱਟਰ ਵੀ ਆਪਾਂ ਇਸ ਕੰਪਨੀ ਦੇ ਕਰਾਤੇ, ਸਪੀਕਰ ਵੀ ਆਪਾਂ ਇਸ ਕੰਪਨੀ ਦੇ ਕਰਾਤੇ, ਅਤੇ ਪਿੱਛੇ ਆਪਾਂ ਫਿਰ ਸਪੀਕਰ ਕਿਹੜੇ ਦਿਖਾਉਣ ਲੱਗੇ ਆਪਣਾ, ਕੀ ਨਾਮ ਵੱਡੇ ਰੱਖਣੇ ਥੋੜ੍ਹੇ ਨਾ, ਉਹ ਇਹ ਕਿ ਹੋਰ ਕਲੈਰਿਟੀ ਬਣ ਜੂਗੀ ਪਿੱਛੇ ਸੋਨੀ ਦੇ, ਜਿਹੜੇ ਆਹ ਵਾਲੇ ਆ ਇਹਨਾਂ ਵਿੱਚ ਆਹ ਸਹੀ ਲੱਗੇ, ਹੁਣ ਜਿਹੜੇ ਬੈਕ ਸਾਈਡ ਦਿਖਾਉਣੇ ਉਹ 'ਚ ਸੋਨੀ ਸਹੀ, ਉਹ ਪਿੱਛੇ ਹੋ ਗਿਆ ਜਦੋਂ ਕੱਢਦਾ ਸਟੂਲ ਗਿਆ। ਤੁਸੀਂ ਛੋਟੋਗੇ ਸੋਚੋਗੇ ਕਿ ਇੱਥੋਂ ਕੰਮ ਕੰਮ ਕਰਾਉਂਦੇ ਆਪਣਾ, ਹੁਣ ਤੱਕ ਟਰੈਕਟਰ ਦਾ ਕੰਮ ਹੀ ਸਾਰਾ ਇਹਨਾਂ ਕੋਲੋਂ ਹੀ ਹੋਇਆ। ਜਦੋਂ ਬਦਨਾਮ ਕਰਨਾ ਹੋਵੇ ਨਾ ਇੱਦਾਂ, ਇਹ ਫੋਨ 'ਤੇ ਲੱਗਾ ਹੀ ਗਈ ਜਾਵੇ, ਇਹ ਆਸ਼ਕ ਆ ਫਲਾਣ ਆ ਢੀਂਗ ਆ, ਵੇਖਣ ਭਾਵੇਂ ਬੰਦਾ ਰੀਲ ਲਾਂ ਡਿਆ ਹੋਵੇ, ਹੈ ਨਾ ਇਹੋ ਸਿਆਪਾ ਨਾ। ਚਾਹ ਪੀ ਮੇਰਾ ਭਰਾ, ਸਨੈਚਡ ਖੋਲ ਮਾੜੀ, ਸਨੈਚਡ ਖਾਈ ਮਾੜੀ, ਵੇਖਾਂ ਕਿਹੜੀ ਕਿਹੜੀ ਬੁੱਢੀ ਐਡ ਆ, ਕਿਹੜੇ ਕਿਹੜੇ ਏਰੀਏ ਦੀ, ਸਿੰਗਲ ਬੰਦੇ ਗਏ। ਪਰ ਇੱਕ ਗੱਲ ਮੈਨੂੰ ਇਹ ਨਹੀਂ ਸਮਝ ਲਿਆ, ਮੈਂ ਤੈਨੂੰ ਕਹੂੰਗਾ ਤੂੰ ਸਭ ਕੁਝ ਖਾਏਂਗਾ, ਭੱਜ ਨਹੀਂ ਸਕਦਾ ਭਰਾ ਆਪਣੇ ਉੱਤੇ, ਤੇਰੇ ਕੋਲ ਨਹੀਂ ਭੱਜਦਾ ਹੈਂ, ਤੂੰ ਵੇਖ ਲੈਣਾ ਲੱਗੇ। ਲੋ ਵੀ ਮਿੱਤਰੋ, ਥਾਰ ਦੇ ਸਪੀਕਰ ਸਪੂਕਰ ਸਾਰੇ ਹੀ ਚੇਂਜ ਕਰਾ ਲਏ ਆ, ਪਰ ਮੀਂਹ ਪੈਣ ਕਰਕੇ ਮੈਂ ਤੈਨੂੰ ਘਰ ਜਾ ਕੇ ਫੋਨਾਂ ਜਗਾੜ ਜਿਆ, ਪੈਸੇ ਬਹੁਤ ਲੱਗ ਗਏ ਆ, ਤੇ ਪਰ ਓਕੇ ਰਿਪੋਰਟ ਹੋ ਗਈ ਗੱਲਬਾਤ, ਘਰ ਜਾ ਕੇ ਤੈਨੂੰ ਸਪੀਕਰ ਨੰਬਰ ਪਲੇਟਾਂ ਸਾਰੀਆਂ ਚੈੱਕ ਕਰਾਉਂਦਾ। ਜਿਹੜੇ ਅੰਦਰ ਵਾਲੇ ਰਖਾਏ ਆ ਉਹ ਆਪਾਂ ਸੋਨੀ ਵਾਲੇ, ਜਿਹੜੇ ਦੂਜੇ ਤੁਹਾਨੂੰ ਵਿਖਾਉਣ ਡਿਆ ਉਹ ਰਖਾਏ ਆ, ਬੈਕ ਸਾਈਡ ਤੇ ਸੋਨੀ ਵਾਲੇ ਆ, ਬਹੁਤ ਸੋਹਣੀ ਆਵਾਜ਼ ਬਣੀ ਆ, ਭੁੱਖ ਬਹੁਤ ਲੱਗੀ, ਹੁਣ ਘਰ ਜਾਈਏ ਤੇ ਨੱਪੀਏ ਕਿੱਲੀ, ਫਿਰ ਜਿੰਮ ਜੁੰਮ ਵੀ ਜਾਣਾ। ਮਿੱਤਰੋ ਉੱਥੇ ਤੇ ਨਾ ਮੇਰਾ ਵਿਖਾਇਆ ਨਾ ਤੁਹਾਨੂੰ, ਦੋ ਸਪੀਕਰ ਆਪਾਂ ਉਹ ਚੇਂਜ ਕਰਾਤੇ ਆ, ਟਵਿੱਟਰ ਵੀ ਚੇਂਜ ਕਰਾਤੇ ਆ, ਆਹ ਵੀ ਜਗਾੜ ਚੇਂਜ ਕਰਾਤਾ ਇਹਦੇ ਵਿੱਚ, ਤੇ ਬੂਫਰ ਤਾਂ ਨਹੀਂ ਦਿਖਾਇਆ ਕਿਉਂਕਿ ਸੁਣਨਾ ਆਪਾਂ ਹੈ ਨਹੀਂ, ਆਪਾਂ ਬੇਫਾਲਤੂ ਕੋਈ ਚੀਜ਼ ਲਵਾਈ ਨਹੀਂ ਆ, ਤੇ ਪਿੱਛੇ ਵਾਲੇ ਸੋਨੀ ਦੇ ਲਵਾਤੇ ਆ, ਉਹਦੇ ਵਿੱਚ ਸੋਨੀ ਦੇ ਨਹੀਂ ਲਵਾਏ, ਜਿਹੜੇ ਅੰਦਰ ਵਾਲੇ ਆ ਉਹ ਹਨ ਦੂਜੀ ਕੁਆਲਿਟੀ ਹੋਰ ਕੰਪਨੀ ਆ ਬਾਹਰ ਦੀ ਬਾਈ ਕਹਿੰਦਾ, ਤੇ ਉਹ ਚੀਜ਼ ਮੈਨੂੰ ਬਹੁਤ ਸੋਹਣੀ ਲੱਗੀ, ਉਹ ਕਰਵਾਤਾ ਵਾ। ਨਿੱਕਾ ਮੋਟਾ ਆਪਾਂ ਕੰਮ ਕਰਵਾਉਂਦੇ ਰਹਿਣਾ, ਮੈਨੂੰ ਇਹ ਕਿ ਅੱਜ ਆਪਾਂ ਮੋਗੇ ਵੀ ਨਹੀਂ ਗਏ ਕਿ ਕੋਈ ਨਾ ਕੋਈ ਕੰਮ ਤਾਂ ਕਰਾਈਏ ਇਹਦਾ, ਕਿਉਂਕਿ ਜਮਾਂ ਸੱਚੀ ਦੱਸਾਂ ਨਾ ਯਾਰ, ਚਲ ਤੁਹਾਨੂੰ ਸ਼ਾਇਦ ਥਾਰ ਦੇ ਕਿੰਨੇ ਰਿਵਿਊ ਹੁਣ ਤੱਕ ਇਹੋ ਜਿਹੇ ਦਿੱਤੇ ਨਹੀਂ ਹੋਣੇ, ਮੈਂ ਆਪਣੀ ਚੀਜ਼ ਲੈ ਕੇ ਤਾਂ ਰਿਵਿਊ ਦੇਣ ਡਿਆ ਕਿ ਭੈਣ ਜੀ ਉਹਨਾਂ ਨੇ ਨਾ ਇੰਨਾ ਕੁ ਫੁੱਦੂ ਕੰਮ ਕੀਤਾ ਨਾ, ਸੀਟ ਕਵਰ ਤੱਕ ਵੀ ਨਹੀਂ ਦਿੱਤੇ ਭੈਣ ਜੀ, ਉਹ ਵੀ ਆਪਾਂ ਨੂੰ ਆਪ ਕਰਾਉਣੇ ਪੈਂਦੇ ਆ, ਆਪਾਂ 17-18 ਲੱਖ ਦੇ ਕਾਹਦਾ ਦਿੱਤਾ ਉਹਨਾਂ ਨੂੰ, ਸਹੀ ਗੱਲ ਦੱਸਾਂ ਸਪੀਕਰ ਵੀ ਜਮਾਂ ਫੁੱਦੂ ਆ, ਆਹ ਹੁਣ ਪਿੱਛੇ ਰਖਾ ਕੇ ਲਿਆ ਕਿ ਚਲ ਆਵਾਜ਼ ਸੋਹਣੀ ਆਵੇ, ਸਟੋਰੀਆਂ ਆਪਾਂ ਬਣਾਉਣੀਆਂ, ਜਿਹੜੇ ਸ਼ੌਂਕੀ ਮੁੰਡੇ ਆਪਣੇ ਯਾਰ ਲੈਂਦੇ ਆ ਨਾ ਉਹਨਾਂ ਨੂੰ ਵਿਚਾਰਿਆਂ ਨੂੰ ਸ਼ੌਂਕ ਨੂੰ ਕੰਮ ਕਰਾਉਣੇ ਪੈਂਦੇ ਆ। ਹੁਣ ਇੱਕ ਚੀਜ਼ ਵੀ, ਹਾਂ ਸੀਟਾਂ ਐਰੋਕ ਦਿੱਤੀਆਂ, ਕਾਹਤੋਂ ਦਿੱਤਾ, ਹਾਂ ਅੰਦਰ ਕੌਣ, ਅੰਦਰ ਖੋਲੂ ਕਿੱਦਾਂ, ਉਹ ਤੇ ਗੱਲ ਸਮਾਨ ਤੇ ਪਾਉਂਦੀ, ਰੱਖ ਲੈਣਾ ਰੱਖਣਾ ਆ, ਸਮਾਨ ਪਿੱਛੇ ਸਪੇਸ ਆਈ ਨਹੀਂ, ਅੰਦਰ ਕੌਣ ਖੋਲ ਸਕਦਾ, ਸਿਰਫ ਤੁਸੀਂ ਸਲਾਲਾ ਸਾਹਿਬ ਕੇ ਸਪੀਕਰ ਮਹਾਇਆ, ਇੱਥੇ ਤੇ ਆਪਾਂ ਬੂਫਰ ਵੀ ਦਿਖਾਉਣਾ ਹੋਵੇ ਨਾ, ਬੂਫਰ ਦੀ ਪੇਟੀ ਆਪਾਂ ਨੂੰ ਵੱਖਰੀ ਬਣਾਉਣੀ ਪੈਣੀ, ਸਾਈਜ਼ ਦੀ ਸੀਟਾਂ ਦੇ, ਹਨਾ ਤਰੀਕੇ ਨਾਲ ਬਣਾਉਣੀ ਪੈਣੀ ਕਿ ਹੈ ਨਹੀਂ ਸਪੇਸ ਸਪੂਸ, ਹੈ ਨਹੀਂ ਸਾਲੀ, ਥੋੜੀ ਲੰਮੀ ਕਰ ਦਿੰਦੇ ਤਾਂ ਵੀ ਗੱਲ ਬਣ ਜਾਣੀ, ਬਹੁਤ ਉਹ ਤੋਂ ਪਹਿਲਾਂ ਮਾਰੋ, ਜਿਹੜਾ ਕਾਪੀ ਤਾਂ ਨਹੀਂ ਕੀਤੀ ਰੂਬੀਕੌਨ ਦੀ, ਜਿਹੜੀ ਸੱਚਾਈ ਆ, ਪਰ ਰੂਬੀਕੌਨ ਥੋੜ੍ਹੀ ਬਣ ਜਾਣਾ, ਉਹ 60-70 ਲੱਖ ਰੁਪਈਆ ਵਾ, ਇਹ 18 ਲੱਖ ਰੁਪਈਆ, ਹਨਾ। ਚਲੋ ਆਪਾਂ ਵੀ ਗ੍ਰਿਲ ਗਰੁੱਲ ਪਵਾ ਕੇ ਆਪਾਂ, ਚਲੋ ਸੋਹਣੀ ਲੱਗਦੀ ਤਾਂ ਪਾਈ ਆ, ਕੋਈ ਇਹ ਨਾ ਸੋਚੇ ਕਿ ਰੂਬੀ ਕੌਨਰ ਕੀ ਬਣਵਾਈ ਆ, ਬਣਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਮੈਂ ਤੁਹਾਨੂੰ ਤਾਂ ਦੱਸਣਾ ਆਪਣੇ ਭਰਾਵਾਂ ਨੂੰ, ਕਿ ਕਈ ਵੀਰ ਕਹਿੰਦੇ ਨਾ ਰੂਬੀ ਕੌਨ ਹੀ ਲੱਗਦੀ ਗਾੜਲੇ ਪਾਸੇ, ਬੰਦ ਕਰਦੇ ਰਮਨ, ਕਈ ਵੀਰ ਸੋਚ ਕਹਿ ਦਿੰਦੇ ਨਾ ਕਿ ਬਾਈ ਰੂਬੀ ਕੌਨ ਹੀ ਲੱਗਦੀ, ਬੜੀ ਸੋਹਣੀ ਲੁੱਕ ਆਉਂਦੀ, ਬਾਈ ਰੂਬੀ ਕੌਨ ਹੀ ਰਹਿਣਾ ਵਾ, ਥਾਰ ਨੇ ਥਾਰ ਹੀ ਰਹਿਣਾ ਵਾ, ਠੀਕ ਆ। ਬਸ ਇਹ ਆ ਕਿ ਆਪਾਂ ਸਜਾਉਣ ਵਾਸਤੇ ਕਿ ਸੋਹਣੀ ਲੱਗੇ ਤਾਂ ਇੱਦਾਂ ਦੀ ਬਣਾਈ ਆ, ਖੋਤਾ ਖੋਤਾ ਹੀ ਹੁੰਦਾ ਵਾ, ਚੱਲ ਇਹ ਵੀ ਸੋਹਣੀ ਲੱਗਦੀ, ਇਹ ਆਪਣੀ ਥਾਂ 17-18 ਲੱਖ ਰੁਪਏ ਦੇ ਵਿੱਚ ਇਹ ਚੀਜ਼ ਠੀਕ ਆ। ਹੁਣ ਜੇ ਆਪਾਂ ਕਹੀਏ ਕਿ ਹਾਂ ਵੀ ਰੂਬੀ ਕੌਣ ਬਣ ਜੂਗੀ, ਉਹਦੀ ਰੀਸ ਤੇ ਕਰਨੀ ਨਹੀਂ, ਉਹ ਪੈਟਰੋਲ ਆ, ਇਹ ਡੀਜ਼ਲ ਆ, ਉਹਦੀ ਪਿਕਅਪ ਕਿੰਨੀ, ਉਹਦੀ 4-5 ਦੀ ਐਵਰੇਜ, ਇਹਦੀ ਦੱਸਦੀ ਰੂਬੀ ਕੌਣ ਜੋ ਬਹੁਤ ਜ਼ਿਆਦਾ ਮਾਡਲ ਆ ਯਾਰ, ਉਹ ਚ ਇੱਕ ਸਹਾਰਾ ਆਉਂਦਾ ਮਾਡਲ, ਜਿਹੜਾ ਆਪਣੇ ਇਧਰ ਇੰਡੀਆ ਜਿਹੜਾ ਲੋਕੀ ਸਹਾਰਾ ਲੈਂਦੇ, ਜਿਹੜੀ ਅਸਲੀ ਵਿੱਚ ਜਿਹਦੀ ਰੂਬੀ ਕੌਣ ਹੈ ਨਾ, ਰੈਂਗਲਰ ਰੂਬੀ ਕੌਣ ਆ, ਉਹਦੀ ਸਸਪੈਂਸ਼ਨ ਦਾ ਹੀ ਬਹੁਤ ਫਰਕ ਆ, ਇੰਡੀਆ 'ਚ ਤੇ ਇੰਡੀਆ 'ਚ ਦੋ ਮਾਡਲ ਆਉਂਦੇ ਮੇਰੇ ਹਿਸਾਬ ਨਾਲ, ਯਾਰ ਉਹ ਪਤਾ ਕੀ ਹੁਣ 2024 ਦੇ ਵਿੱਚ ਜਿਹੜੀ ਰੂਬੀ ਕੌਣ ਆਪਣੀ ਇੰਡੀਆ ਆਉਣੀ ਨਾ ਹਰਮਨ ਭਾ, ਉਹ ਚੀਜ਼ ਉਹ ਰੂਬੀ ਕੌਣ ਇੱਥੋਂ ਲੈ ਕੇ ਨਾ ਉਹਦੇ ਆਹ ਚੀਜ਼ ਤੋਂ ਲੈ ਕੇ ਪਿੱਛੇ ਤਾਂ ਕੱਪੜਾ ਸਾਰਾ ਹੀ ਖੁੱਲ ਜਾਂਦਾ, ਜਿੱਦਾਂ ਆਪਣੇ ਛੱਤਾਂ ਲਾਉਣੀ ਪੈਂਦੀਆਂ ਸੀ ਨਾ, ਉਹ ਬਾਹਰ ਮੈਂ ਫੋਟੋਆਂ ਵੇਖਣੇ, ਬੜਾ ਸੋਹਣਾ ਮਾਡਲ ਕੱਢਿਆ ਉਹਨਾਂ ਨੇ ਗੁਰੂਆ। ਬਸ ਕੀ ਹੁੰਦਾ ਨਾ ਕਿ ਯਾਰ ਗੱਲ ਇਹ ਹੈ ਕਿ ਉਹ ਨਹੀਂ ਇਹਨੇ ਬਣ ਜਾਣਾ, ਅਤੇ ਉਹਨੇ ਇਹ ਨਹੀਂ ਬਣ ਜਾਣਾ। ਹੁਣ ਜੇ 17-18 ਲੱਖ ਰੁਪਏ ਵੇਖੀਏ ਤਾਂ ਠੀਕ ਆ ਇਹ, ਪਰ ਇਹਦੇ 'ਚ ਉਹ 18 ਲੱਖ ਵਾਲੀ ਚੀਜ਼ਾਂ ਦਿੱਤੀਆਂ ਨਹੀਂ ਇਹਨਾਂ ਨੇ, ਜਿਹੜੀ ਸੱਚਾਈ ਆ। ਹੁਣ ਲਾ ਲਓ ਸਾਹ ਕੇ ਆਪਾਂ ਕਿੰਨੇ ਪੈਸੇ ਤੇ ਲਾਤੇ ਆ, 7 ਲੱਖ ਰੁਪਈਆ ਹੁਣ ਤੱਕ, 17-17.5 ਦੀ ਲਈ 50,000 ਵੱਧ ਦੇ ਕੇ ਲਈ, ਹੈਨਾ 18 'ਚ ਪੈ ਗਈ ਆਪਾਂ ਉੱਥੋਂ, ਚਲ 17.5 ਲਾ, 17.5 ਤੇ ਰੱਬ ਤੇਰਾ ਭਲਾ ਕਰੇ, ਤੇ ਇਹ ਆਪਣੇ 4.5 ਦੇ ਵੀਲ ਤੇ 2 ਲੱਖ ਦੂਜਾ,
6.5 लाख रुपया लगा है लड़ो साहब है ना, 7 लाख रुपया हूं तक लग गया, हजे भी सानू साडी संतुष्टि नहीं हैगी, हजे भी मतलब की ना हजे हुक लगनी पिछले पासे, हजे एक बंपर गाड़ी होर वेख्या लै नंबर बेटा सच लवा के लिया लै आई तेन लिखा नंबर आप लिखा लिया, बड़े वीर मैसेज आते ही कमेंट आते ही कि बई एद नंबर भी पुरानी थार वगू लिखवाओ, तो अं PB 65 लिया, PB 65 लिया का कारण की कि हरमन की डिमांड है कि PB 65 लेना, एक गड्डी PB 65 की लीए है ना, वह भी आप कट्टा कट्टी कट लिया PB 65 BE 88 83, तो बाबा सुख रखे अगली गड्डी का भी 65 लवेंगे नहीं दो तीन गड्डिया PB 65 चाहिए है ना। मित्रों हरमन कहता मैं घड़ी रेस्ट करनी है तो मैं घरों गेड़ा मार के आवा, मां भी रोनी भी आ गए ना ही ना मिस्त्रियों को पैसा दिला दी कोई बेचारे फोन कर दे कहते कैश चाहिए चलते हैं आप हरमन चुक लगे जो जिम जाना होगा ना। भी मैं तेरा यार होनी आ गई घरे सरपंच होनी भी आ गए जी बड़ी सजी उन्होंने जा गए इन्हें कुत्ते मगर भज जाना जी भज गया सला मेनु पहला पता है पैंतरा इधरा तेरी भैन इधर ओ कि भज गया ऐसे करके खुला नहीं छड़ी कुड़ी है मेनू हूं इन्हें आना थोड़ी वापस लभ गया कुत्ता लभ गया कुत्ता सारा कुत्ता वेख के भज जाता ना शेक बनाई चपड़ा कैसे करिए सप्लीमेंट लेंदा सारा पीने का आया है किन्ने का आया साले किन्ने का दस दस दे किन्ने का आया मैं देखी नहीं है दस हज़ार प्लस की किन्ने जने का दोवों का कदा कदा प्रोटीन तो गेंदर दोवें लेंदे बस ठीक है भी सरपंच का प्रोटीन भी चालू करता आप गेंदर चलन नहीं डे तो गेंदर भी गेंदर चेंज किया कि नहीं वह चेंज कर दे दो महीने लाओ भी लेंटर खुल गया जो अपना आओ वेखिए माहौल चल आ शेक बना के भी आ जाओ फिर अरे गुरबीर चली आ जाओ दूजी थारू भाई टाचोड़ा फब्बना बनी ना पैना ही है नहीं नहीं वह लुक सोहनी लगती ना आप 22 इंच व्हील भी पा देंगे ना फब्बनी नहीं है तो मैं भी भरावों के कमेंट पढ़न दिया बई कहते कि वालीबाल का नैट तीन कि ला बई बस थोड़े दिन की खेड आ आह थां आप वेला जरा छड़िया ना अद्धा किला ये आप कल या परसों था परसों या कल थार लै आनी अद लै आनी ही अज मेरे को जाया नहीं गया कल मैं महावीर गुरीवीर हरमना ही 4-5 जने जावे ना थार लै आऊँगा काम करवा के उत्तों अगले दिन आप ट्यूशन जो पाँना ना आ पैली पेल आप बाहनी है ये वालीबाल का नैट लगना वा ये आप थार का ट्यूशन ज होर जो पंगे लिया करने ना ये लिया करने इस काम लिए छाया था आप इतने है चल आवा शेक बनाई चली ना लेंटर देखी कि खुल गया है कुछ नहीं मैं थां वही आप इतने बाली का नैट लाना हाँ अग ला के करके करिए आप ना टाइम नहीं लगा लेट हो गए पहला अपने तरन तरन काम ही मेरा लसेंस कटाने वाला ही वो कटा के फिर पट्टी काम ही हरमन वो करके फिर अभी दो इतने बज गए सूद लवानी ही ता करके लेट हो गया काम वो कहते पिछले पास जगाड़ बनाया पाजी खोल भी सकते हैं पेन लगे करनी बस हाँ ये खबनी ना हुक लगी फिर बंपर पिछे ए लगे उदा ये लवा सकते हैं लवानी हो पर बंपर डर लग जानी है आप नंबर बड़ा बना लेंगे नंबर लिखाया भी उस हिसाब ना सोहना लगे है ना पिछले मैं स्पीकर लिखा दे तुझे सोनी के सारे स्पीकर अंदर वाले सारे चेंज कराते हाँ वह भी स्पीकर जो पिछों थार चाहते आवाज तुम पता कि पाड़ी सारे चेंज कराते जमनी चज का पीपा गड्डी दें कुी हो कि पैसे लाने पे जो है सारा हाथ रखना पीपी पेपर करा उधर सारा काम करा होना टाइम नहीं लगता की करा मिस्त्री डटे भाई उत्तर जान मेरा जी नहीं करता मैं प्लेट पूरा सिर च बजे कुड़ी है मीह फिर पी जाता सही गल है मीह बड़े काम च रुकावट पा चलो बाकी जो हों चंगे रही होता पाबले वे मेरे पाबले सोना हो गया बस नहाला रह गया मैं मीह झट गया मौसम खराब है मैं नहीं नहा दिया हाँ जी दिल्ली वढ़ लो तीन पीला हाँ
ਤੂੰ ਸਾਲਾ ਵੇਲਾ ਫੇਰ ਬਾਪੂ ਜੀ ਨੂੰ ਦਵਾਤੀਆਂ ਹੈ ਕੁੱਤੇ ਮਗਰ ਜਾ ਕੇ ਜਾਂਦੀ ਕਿਤੇ ਵੜਦਾ ਨਹੀਂ ਹੈ ਪਰ ਪੜ੍ਹਾਈ ਛੇਕ ਪੀਏ ਭੁੱਖ ਲੱਗੀ ਯਾਰ ਹੈ ਕੌਣ ਅੱਛਾ ਉਹ ਮੰਨਾ ਚਲੀਏ ਤੇ ਮਾੜਾ ਵੇਖ ਕੇ ਆਈਏ ਹਾਂ ਚਲੀ ਭੁੱਖ ਲੱਗੀ ਮੈਂ ਤਾਂ ਕੀ ਬਣਾ ਚੌਲ ਬਣਾਏ ਬਣਾ ਦਿਓ ਰਾਤ ਨੂੰ ਖਾ ਲਾਂਗੇ ਫਿਰ ਬਣਾ ਦਿਓ ਰਾਤ ਨੂੰ ਖਾ ਲਾਂਗੇ ਫਿਰ ਕੜੀ ਬਣੀ ਅੱਜ ਚੌਲ ਚਾਹੀਦੇ ਆ ਕੜੀ ਦੇ ਨਾਲ ਚੱਲਦੇ ਹੈ ਲੈ ਜਾ ਲਾ ਦਾਂਗੇ ਧਿਆਨ ਨਾਲ ਸਰਪੰਚਾ ਹਜੇ ਮੇਰੇ ਸਮਾਂ ਇੱਕ ਸਾਈਡ ਮੈਨੇ ਆਹ ਨਹੀਂ ਖੋਲਿਆ ਪਰਲਾ ਪਾਸਾ ਖੋਲਿਆ ਜੀ ਧਿਆਨ ਨਾਲ ਹੀ ਉੱਤੇ ਇਹਨਾਂ ਬਾਜੀ ਮਿਲ ਜੇ ਆਪਣੀ ਗੁਰੂਆ ਬੰਦਾ ਬੰਦਾ ਮਰ ਸਕਦਾ ਨਾ ਐਡੀ ਭਰੀ ਹਾਂ ਉੱਥੋਂ ਪਰਾ ਪਰਾ ਖੋਲਤਾ ਜੀ ਸਾਰਾ ਬੰਦੇ ਮੇਰੇ ਸਾਹਮਣੇ ਦੋ ਤਿੰਨ ਨਹੀਂ ਆਏ ਮਿਸਤਰੀ ਨਹੀਂ ਆਇਆ ਅੱਜ ਕਿਹੜਾ ਕਿਹੜਾ ਪਾਸਾ ਖੋਲਿਆ ਜੀ ਹਾਂ ਅੰਦਰਲਾ ਪਾਸਾ ਖੁੱਲ ਗਿਆ ਲੈ ਵੀ ਓਕੇ ਰਿਪੋਰਟ ਹੋ ਗਿਆ ਤੇਰੇ ਕਮਰੇ ਦਾ ਸਰਪੰਚਾ ਖੋਲਤਾ ਲੈਂਟਰ ਕਿੱਡਾ ਸੋਹਣਾ ਆਇਆ ਨਾ ਓਕੇ ਹੋਇਆ ਕੰਮ ਆਹ ਤੇਰੀ ਬਾਲਕੋਨੀ ਕਢਾ ਦੇਣੀ ਪਿਛਲੇ ਪਾਸੇ ਤੈਨੂੰ ਇੱਥੇ ਬੈਠੇ ਨੂੰ ਫਲੈਟ ਲਈ ਫੀਲਿੰਗ ਆਇਆ ਕਰੂ ਤੈਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਹਾਂ ਕੰਨ ਤਾਂ ਆਪਾਂ ਕਢਾ ਦੇਣੀ ਆ ਇਹਦੇ ਸਿੱਧੀ ਬਾਲਕੋਨੀ ਪੰਜ ਫੁੱਟ ਪਿੱਛੇ ਨੂੰ ਆਪਣੇ ਫਲੈਟ ਵਾਲੇ ਤਿੰਨ ਫੁੱਟ ਹੈ ਨਾ ਤਿੰਨ ਫੁੱਟ 'ਚ ਵੀ ਕਿੰਨੀ ਜਗ੍ਹਾ ਆ ਦਸ ਫੁੱਟ ਥਾਂ ਛੜਾਇਆ ਜੀ ਅਤੇ ਪੰਜ ਫੁੱਟ ਤੇਰੀ ਬਾਲਕੋਨੀ ਹੋਊਗੀ ਹਾਂ ਇੱਧਰ ਇਸ ਸਾਈਡ ਤੋਂ ਆਪਣਾ ਸੂਰਜ ਦੇ ਧੁੱਪ ਸਿੱਕਣੀ ਉਹਦੇ ਬੜਾ ਵਧੀਆ ਜਗਾੜ ਹੈ ਤੇਰੀ ਰਸੋਈ ਵੱਖਰੀ ਕਰਦੀ ਤੂੰ ਥੱਲੇ ਜਾਣ ਦੀ ਲੋੜ ਨਹੀਂ ਪਿਆ ਕਰਨੀ ਉੱਤੇ ਉੱਤੇ ਤੇਰੀ ਰਸੋਈ ਵੱਖਰੀ ਹੈ ਜੋ ਮਰਜ਼ੀ ਬਣਾ ਕੇ ਖਾ ਪੀਏ ਆਪਣੀ ਡਾਈਟ ਹੈ ਨਹੀਂ ਤੈਨੂੰ ਸਫਾਈ ਜਿਹੜਾ ਬੰਦਾ ਰੱਖ ਦਊਗਾ ਇੰਨਾ ਟੈਨਸ਼ਨ ਨਾ ਲੈ ਇੱਕ ਵੀਰ ਦਾ ਬਹੁਤ ਸੋਹਣਾ ਕਮੈਂਟ ਆਇਆ ਸੀ ਹੈ ਮੈਂ ਨਾ ਬਹੁਤ ਸੋਹਣਾ ਨਿਕਲਿਆ ਡਾਰਲਿੰਗ ਬਹੁਤ ਜ਼ਿਆਦਾ ਸਫਾਈ ਦੇ ਵਿੱਚ ਨਿਕਲਿਆ ਅਤੇ ਇੱਕ ਵੀਰ ਦਾ ਕਮੈਂਟ ਆਇਆ ਕਹਿੰਦਾ ਕਿ ਜਿਹੜਾ ਤੁਸੀਂ ਬਾਬਾ ਜੀ ਦਾ ਕਮਰਾ ਕਹਿੰਦੇ ਇੱਥੇ ਬਣਾਉਣਾ ਇਹਦੇ ਉੱਪਰ ਕੋਈ ਚੀਜ਼ ਨਾ ਬਣਾਇਓ ਕਿ ਜਿਹੜਾ ਪੈਰ ਰੱਖ ਕੇ ਤਾਂ ਉੱਤੇ ਕੋਈ ਚੜ੍ਹ ਸਕੇ ਇਹ ਡਾਰਲਿੰਗ ਮੈਂ ਤੁਹਾਡੇ ਤੋਂ ਪਹਿਲਾਂ ਚੀਜ਼ ਸੋਚੀ ਸੀ ਇਹ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਫਿਕਰ ਸੀ ਇਹ ਮੈਂ ਕਮਰਾ ਹੀ ਬਣਾਉਣੀ ਇਸ ਹਿਸਾਬ ਨਾਲ ਡਿਆ ਕਿ ਇਹਦੇ ਉੱਪਰ ਚੀਜ਼ ਇਹੋ ਜਿਹੀ ਕਰ ਦੇਣੀ ਕਿ ਇਹਦੇ ਉੱਪਰ ਕੋਈ ਵੀ ਬੰਦਾ ਚੜ੍ਹ ਨਾ ਸਕੇ ਇਹ ਇਹੋ ਜਿਹਾ ਜਗਾੜ ਕਰਕੇ ਆਪਾਂ ਬਣਾਉਣ ਡੇ ਹਰ ਸਰਪੰਚਾਂ ਦੀ ਰਸੋਈ ਹੋ ਜਿੱਥੇ ਆਪਾਂ ਖਲੋਤੇ ਹਾਂ ਹਰ ਸੋਈ ਹੈ ਅਤੇ ਗਾੜੀ ਆਹ ਥਾਂ ਗਾਲੀ ਛੱਡਿਆ ਵਾ ਜਿੱਦਾਂ ਕੈਫੇ 'ਚ ਨਹੀਂ ਹੁੰਦਾ ਕੈਫਿਆਂ ਦੇ ਬਾਹਰ ਕੁਰਸੀਆਂ ਕਾਸੀਆਂ ਲੱਗਦੀਆਂ ਆਹ ਥਾਂ 'ਤੇ ਕੁਰਸੀਆਂ ਲੱਗ ਕੇ ਇੱਥੇ ਮੈਂ ਸਾਰਾ ਵਿਊ ਦਿਖਾਇਆ ਕਰੂ ਇਸ ਪਾਸੇ ਵਾਲੀ ਇੱਧਰ ਪਾਰਕ ਵਾਲੇ ਪਾਸੇ ਵਾਲਾ ਵਿਊ ਤਾਂ ਕਿ ਨਕਸ਼ਾ ਜੇ ਮੈਂ ਰਿਵੀਲ ਨਹੀਂ ਕਰਦਾ ਨਾਲ ਨਾਲ ਹੌਲੀ ਹੌਲੀ ਦੱਸਦਾ ਨਾ ਨਹੀਂ ਤੈਨੂੰ ਪਰਲੇ ਬਸ ਇੱਕ ਚੀਜ਼ ਛੜਕ ਦੇਣੀ ਆ ਆਵਾਜ਼ ਤੂੰ ਉੱਥੋਂ ਮਾਰ ਸਕਦਾ ਹੁਣ ਤੁਸੀਂ ਇਹ ਸੋਚਦੇ ਹੋ ਗੇਟ ਕਿਹੜੇ ਪਾਸੇ ਆਊ ਘਰ ਦਾ ਆਹ ਗੇਟ ਆਪਾਂ ਬੰਦ ਕਰ ਦੇਣਾ ਗੇਟ ਕਿਹੜੇ ਪਾਸੇ ਆਊ ਇਹ ਅਜੇ ਤੁਹਾਨੂੰ ਦੱਸਣਾ ਨਹੀਂ ਇਹ ਚੀਜ਼ ਨਹੀਂ ਆਪਾਂ ਹਜੇ ਰਿਵੀਲ ਕਰਨੀ ਗੰਡਾਸੇ ਇਹ ਗੰਡਾਸੇ ਬਣਾ ਦੋ ਛੇਕ ਭਰਾਵਾ ਭੁੱਖ ਬਹੁਤ ਲੱਗੀ ਹੈ ਉਹ ਅੱਗੇ ਲੱਗਦਾ ਮੈਨੂੰ ਯਾਰ ਟਰੇ ਆਂਡੇ ਲਿਆਉਣੀ ਟਰੇ ਆਂਡੇ ਪਹਿਲਾਂ ਲੈਣ ਆਂਡੇ ਨੇ ਕਿੱਥੇ ਜਾਂਦੇ ਹੈ ਹੈਂ ਆ ਜਾਓ ਫਿਰ ਚੱਲੀ ਬਣਾ ਲੈ ਤੂੰ ਚੱਲੇ ਬਾਹਰ ਕਰੇ ਹੈਂ ਆ ਜਾ ਨੋਰਮਲ ਜਿਹਾ ਬਣਾ ਦੀ ਔਰਸ ਪਾਦੇ ਵਿੱਚ ਬਸ ਔਰਸ ਪ੍ਰੋਟੀਨ ਸ਼ੂਟ ਵੀ ਕੈਂਸਲ ਹੋ ਗਿਆ ਗੁਰੂਆ ਕਈਆਂ ਵਾਸਤੇ ਵਧੀਆ ਆਉਣਾ ਮੌਸਮ ਹੋਣ ਦੇਣਾ ਹੈ ਕਈ ਬੜੇ ਖੁਸ਼ ਹੁੰਦੇ ਨੇ ਆ ਕਿ ਮੌਸਮ ਕਿੱਡਾ ਵਧੀਆ ਆ ਗਿਆ ਸਾਡੇ ਲਈ ਕਾਹਦਾ ਵਧੀਆ ਸਾਡੇ ਤੇ ਕਣਕ ਵੀ ਵੱਢਣ ਵਾਲੀ ਪਈ ਇੱਧਰ ਹੈ ਇੱਕ ਵੀਰ ਦਾ ਕਮੈਂਟ ਆਇਆ ਕਹਿੰਦਾ ਤੁਸੀਂ ਸਾਰਿਆਂ ਨੂੰ ਗੁਰੂ ਘਰ ਜਾਣ ਲਈ ਕਹਿੰਦੇ ਜੇ ਕਹਿੰਦਾ ਤੁਹਾਡਾ ਆਪਣਾ ਭਰਾ ਤਾਂ ਜਾਂਦਾ ਨਹੀਂ ਡਾਰਲਿੰਗ ਉਹ ਰੋਜ਼ ਜਾਂਦਾ ਹੁਣ ਹੈ ਜੋ ਉਹਨੂੰ ਮੈਂ ਜੋ ਤੁਹਾਨੂੰ ਕਹਿੰਦਾ ਉਹ ਸਭ ਤੋਂ ਪਹਿਲਾਂ ਉਹ ਕਰਦਾ ਜਿਮ 'ਤੇ ਉਹ ਜਾਣਾ ਸ਼ੁਰੂ ਕੀਤਾ ਉਹਨੇ ਸਰੀਰ ਵੀ ਬਣਡਿਆ ਦਾ ਅਤੇ ਗੁਰੂ ਘਰ ਵੀ ਰੋਜ਼ ਜਾਂਦਾ ਹੋ ਸਕਦਾ ਕਦੀ ਸਟੋਰੀ ਪਾਵੇ ਨਾ ਪਾਵੇ ਵੱਖਰੀ ਗੱਲ ਹੈ ਪਰ ਉਹ ਜਾਂਦਾ ਰੋਜ਼ ਹੈ ਤੁਸੀਂ ਜਾਣਾ ਸ਼ੁਰੂ ਕਰੋ ਉਹਦੀ ਟੈਨਸ਼ਨ ਛੱਡੋ ਤੁਸੀਂ ਉਹਨੂੰ ਆਪਸ ਸਮਝਾ ਲੈਣਾ ਮੈਂ ਕੀ ਸਮਝਦੇ ਸਰਪੰਚ ਰਸੋਈ 'ਚ ਕੀ KFC ਹੈ ਅੱਛਾ ਕੇਲੇ ਮੈਂ KFC ਲੈ ਗਿਆ KFC ਕੇਲਾ ਹੈ ਔਰ ਰਸੋਈ ਚੀਜ਼ਾਂ ਛੇਕ ਬਣਾਉਣਾ ਚੱਲ ਜਾ ਦੇਖੋ ਲੈ ਬਣਾ ਕੇ ਬੁਰਾ ਇੰਨੀ ਜ਼ਿਆਦਾ ਭੁੱਖ ਲੱਗੀ ਨਾ ਸਰਪੰਚਾ ਇੰਨੀ ਜ਼ਿਆਦਾ ਦੱਸ ਨੀ ਸਕਦਾ ਜੀ ਇੰਨੇ ਤੂੰ ਦਾਣ ਪਾਉਣ ਦਾ ਕੰਮ ਕੀਤਾ ਸੀ ਨਾ ਛੇਕ ਪਿਆ ਦੇ ਫੋਨ ਪਾਏ ਲੱਭ ਲਈ ਚਲੀਏ ਆਪਾਂ ਜਿੰਮ ਲਾਈਏ ਜਾ ਛੇਕਰ ਫੜ ਲਿਆ ਅੰਦਰੋਂ ਕਿਹੜੇ ਵਾਲਾ ਤੁਹਾਡੇ ਵਾਲਾ ਮੇਰੇ ਵਾਲਾ ਤਾਂ ਅੰਦਰ ਪਿਆ ਹੋਵੇ ਆ ਜਾਓ ਫਿਰ ਹੈਂ ਚੱਲ ਆ ਜਾ
ਸ਼ੁਰੂ ਆ। ਚਲੋ ਵੀ ਜਿਮ ਨੂੰ ਰਮਨ ਨੂੰ ਚੜਾਈਏ। ਉਹ ਗੁੱਲਾ ਵੀ ਕੱਢ ਦਿੰਦਾ ਹੁੰਦਾ ਜੀ ਫੋਨ ਕੀ ਪਹਿਲਾਂ ਉਹਦੇ ਫੋਨ ਆਏ ਮੈਂ ਆਉਂਦੇ ਉਹ ਤੋਂ ਬਾਅਦ 'ਚ ਹੁਣ ਮੈਂ ਕਿਤੇ ਚੁੱਕਿਆ ਨਹੀਂ ਉਹਨੇ ਇਹਨਾਂ ਗੁੱਲਾ ਕੱਢ ਦੇ ਹੈਂ ਚੱਲ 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 ਬਸ ਲੈ ਵੀ ਸੱਜੀਆਂ ਮੇਰੀਆਂ ਦੋ ਤੋਂ ਤਿਆਰ ਹੋ ਗਈਆਂ ਜੀ ਹੈਂ ਬਾਕੀ ਗੈਂਗ ਮੈਂਬਰ ਮੇਰੇ ਅੱਜ ਆਏ ਨਹੀਂ ਹਰਮਨ ਟੱਟੀ ਆ ਗਈ ਉੱਤੇ ਗਿਆ ਉਹ ਸੱਚੀ ਉਹ ਗੁਰੂ ਆ ਪੰਦਰ ਮੈਂ ਮੂਤਣ ਗਿਆ ਅਤੇ ਲਾਗੇ ਕੁੜੀ ਦੂਜੀ ਬਾਥਰੂਮ 'ਚ ਆਉਣ ਡੀ ਬਾਜੀ ਨਹੀਂ ਬਣ ਜਾਂਦਾ ਪ੍ਰੈਸ਼ਰ ਕਿਸੇ ਵੇਲੇ ਮੇਰੇ ਨਾਲ ਬੜੀ ਵਾਰ ਆਇਆ ਕਿਸੇ ਵੇਲੇ ਪ੍ਰੀ ਵਿਕਟ ਜ਼ਿਆਦਾ ਪੀ ਲਈਏ ਨਾ ਹਾਂ ਜ਼ੋਰ ਵੱਧ ਮਾਰ ਲਈ ਕਿਸੇ ਵੇਲੇ ਤਾਂ ਕੰਮ ਹੋ ਜਾਂਦਾ ਖਰਾਬ ਚੱਲ ਚੱਲ ਪੁੱਤ ਕਰਾਇਆ ਖੁੱਲ੍ਹ ਕੇ ਆ ਗਈ ਵੇਖਲਾ ਮੈਨੇ ਤੁਹਾਨੂੰ ਪਹਿਲਾਂ ਕਿਹਾ ਮੈਨੂੰ ਇਹੋ ਕਿ ਲਗਾ ਕੇ ਨਹੀਂ ਆ ਗਏ ਸਾਢੇ 15 ਮਿੰਟ ਹੋ ਗਏ ਤੈਨੂੰ ਗਏ ਨੂੰ ਅੱਛਾ ਮੈਂ ਕੋ ਮੰਨਣਾ ਤੈਨੂੰ ਕੋ ਧੋਂਦੀ ਆ ਲਓ ਵੀ ਮਿੱਤਰੋ ਯਾਰ ਹੋਣਾ ਤੇ ਜਿਮ ਲਾ ਲਿਆ ਜੇ ਥੋੜ੍ਹੇ ਨੂੰ ਛੇਕ ਕਰਕੇ ਪੀ ਲੈਣਾ ਅਤੇ ਮੈਂ ਨਾ ਕਮੈਂਟ ਪੜਨ ਦਿਆ ਮੈਂ ਬਾਹਰ ਆ ਕੇ ਜਾਂਦੇ ਨਹੀਂ ਜੇ ਜਾ ਹੋ ਗਿਆ ਉਹ ਛੇਤੀ ਅਸੀਂ ਖਲੋਤੇ ਮੈਂ ਅਤੇ ਗੁਰੀ ਵੀਰ ਅਤੇ ਕਮੈਂਟ ਕੀ ਪੜਿਆ ਵੀਰਾਂ ਦੇ ਕਮੈਂਟ ਆਉਣ ਡੇ ਇੱਕ ਵੀਰ ਦਾ ਕਮੈਂਟ ਆਇਆ ਕਹਿੰਦਾ ਕਿ ਲੋਕ 200-300 ਫੋਲੋਵਰ ਕਰਨ ਲਈ ਲੋਕਾਂ ਨੂੰ ਆਈਫੋਨ ਦਾ ਲਾਲਚ ਦਿੰਦੇ ਕਿ ਸਾਡੇ ਇੰਨੇ ਕੇ ਫੋਲੋਵਰ ਕਰ ਦਿਓ ਸਾਨੂੰ ਆਈਫੋਨ ਦੇਵਾਂਗੇ ਜਾਂ ਜੇ ਕਰਾਂਗੇ ਕਹਿੰਦਾ ਤੁਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਕਹਿੰਦਾ ਤੁਸੀਂ ਜੋ ਥੰਬਨੇਲ ਲਾਉਂਦੇ ਉਹ ਵਿੱਚ ਹੁੰਦਾ ਵਾ ਜਾਣ ਮੇਰੀਏ ਵੇਖ ਜੇ ਥੰਬਨੇਲ ਹੋਰ ਲਾਵਾਂਗੇ ਵਿੱਚ ਕੁਝ ਹੋਰ ਹੋਊਗਾ ਤਾਂ ਫਿਰ ਗੱਫਾ ਫਿਰਨਾ ਹੈ ਨਾ ਆਪਣੇ ਕੋਲ ਫੁੱਦੂ ਜਿਹਾ ਕੰਮ ਨਹੀਂ ਹੁੰਦਾ ਆਪਣਾ ਧਰਨਾ ਸ਼ੁਰੂ ਤੋਂ ਪਿਆਰ ਰਿਹਾ ਅਤੇ ਆਪਾਂ ਜਿਹੜੀ ਚੀਜ਼ ਹੈਗੀ ਉਹ ਹੀ ਦੱਸਦੇ ਹਾਂ ਠੀਕ ਹੈ ਪੂਰਾ ਗਿਆ ਅਤੇ ਦੂਜੀ ਗੱਲ ਇਹ ਆ ਕਿ ਜੋ ਜੋ ਚੀਜ਼ਾਂ ਤੁਹਾਨੂੰ ਅੱਜ ਤੱਕ ਕਹੀਆਂ ਵਾ ਤਕਰੀਬਨ ਕੀਤੀਆਂ ਵਾ ਨਹੀਂ ਤਾਂ ਗੱਲ ਕਰੀਦੀ ਨਹੀਂ ਆ ਗੱਲ ਕਰੀਦੀ ਉਹਨੇ ਜ਼ਿੰਦਗੀ ਪੂਰੀ ਕਰ ਲੈਣੀ ਹੈ ਹੈ ਨਾ ਪਹਿਲੀ ਗੱਲ ਤਾਂ ਮੈਂ ਛੇਤੀ ਕਿਤੇ ਗੱਲ ਦੱਸਦਾ ਨਹੀਂ ਚੀਜ਼ ਲਿਆ ਕੇ ਦੱਸੀਦਾ ਕਰਕੇ ਫਿਰ ਦੱਸੀਦਾ ਜਾਂ ਇੱਕ ਦੋ ਦਿਨ 'ਚ ਕਰਨ ਵਾਲੀ ਹੋਵੇ ਫਿਰ ਦੱਸੀਦਾ ਹੈ ਨਾ ਕਈ ਵਾਰ ਆਪਾਂ ਨੂੰ ਕੋਈ ਇਹੋ ਜਿਹਾ ਕੰਮ ਪੈ ਜਾਏ ਚੀਜ਼ ਪੂਰੀ ਹੋਵੇ ਨਾ ਇਹੋ ਜਿਹੀ ਚੀਜ਼ਾਂ ਹੋਈਆਂ ਹੋਣਗੀਆਂ ਮੇਰੇ ਕੋਲ ਵੀ ਸ਼ਾਇਦ ਹਜੇ ਤੱਕ ਨਾ ਪੂਰੀਆਂ ਕੀਤੀਆਂ ਗਈਆਂ ਹੁਣ ਮੈਂ ਮੂੰਹ 'ਚੋਂ ਕਹਿ ਦਿੱਤੀਆਂ ਹੁਣ ਜਿੱਦਾਂ ਟੋਚ ਨਾਲਾ ਬਲੋਗ ਸੀ ਪਾਉਂਦੇ ਪਾਉਂਦੇ ਪਾਇਆ ਆਪਾਂ ਉਹਦੇ ਨਾਲ ਖਿੱਚ ਟੁੱਟ ਗਈ ਹੈ ਨਾ ਪਰ ਉਹ ਪੂਰਾ ਨਹੀਂ ਕਰ ਪਾਇਆ ਪਰ ਮੈਂ ਪਾਇਆ ਸੀ ਹੁਣ 400K ਦੇ ਆਪਣਾ ਦੋਵਾਂ ਥਾਰਾਂ ਦਾ ਟੋਚ ਨਾਲ ਆਉਣਾ ਬਲੋਗ 400K ਤੋਂ 405K ਦੇ ਵਿੱਚ ਵਿੱਚ ਆ ਜੂਗੀ ਥਾਰ ਲੈਣ ਜਾਇਆ ਨਹੀਂ ਗਿਆ ਸੋ ਆਪਾਂ ਗੱਲ ਉਨੀ ਕਰਦੇ ਜਿੰਨੀ ਕੁ ਆਪਾਂ ਪਗਾ ਲੈਣੀ ਹੈ ਨਾ ਅਤੇ ਤੁਸੀਂ ਸਾਰੇ ਨਾਲ ਜੁੜੇ ਜੇ ਅਤੇ ਤੁਸੀਂ ਨਾ ਪਿਆਰ ਕਰਦੇ ਜੇ ਮੈਂ ਕਰੂੰਗਾ ਕੁਛ ਹੋਰ ਅਤੇ ਲਿਖੂੰਗਾ ਕੁਛ ਹੋਰ ਅਤੇ ਕਿੰਨਾ ਚਿਰ ਫੁੱਦੂ ਬਣਾ ਲਉਂਗਾ ਲੋਕਾਂ ਨੂੰ ਹੈ ਨਾ ਜੋ ਚੀਜ਼ ਹੈਗੀ ਉਹ ਖਾਈਦੀ ਆ ਜਿਹੜੇ ਪਿਆਰ ਕਰਨ ਵਾਲੇ ਉਹਨਾਂ ਨੇ ਵੇਖੀ ਜਾਣੀ ਆ ਹੈ ਨਾ ਲਓ ਜੀ ਉਹ ਸਾਰੇ ਮਿੱਤਰਾਂ ਨੂੰ ਜਿੰਮ ਜੁੰਮ ਲਾਇਆ ਕਰੋ ਠੋਕ ਕੇ ਸਰੀਰ ਸਰੂ ਬਣਾਓ ਘੈਂਟ ਜਿਹਾ ਹੈ ਦੱਸਦੇ ਨਹੀਂ ਬਾਕੀ ਮਤਲਬ ਗੱਲ ਹੋਰ ਦਿਮਾਗ 'ਚ ਆਈ ਕਿ ਫੇਮਸ ਹੋਣ ਦੇ ਅੱਜ ਕੱਲ੍ਹ ਲੋਕਾਂ ਨੇ ਬੜੇ ਤਰੀਕੇ ਲੱਭੇ ਆ ਹੈ ਨਾ ਆਪਾਂ ਨੂੰ ਸ਼ੁਰੂ ਤੋਂ ਤੁਸੀਂ ਪਿਆਰ ਕੀਤਾ ਸਪੋਰਟ ਕੀਤੀ ਤੁਹਾਡੀ ਸਪੋਰਟ ਨਾਲ ਤਾਂ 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 ਤੁਰੇ ਆਏ ਹੌਲੀ ਹੌਲੀ ਤੁਰੇ ਆਏ ਹਾਂ ਅਤੇ ਹੁਣ ਵੀ ਹੌਲੀ ਹੌਲੀ ਗਾਂਹ ਦੀ ਗਾਂਹ ਵੱਧਦੇ ਜਾਣ ਡੇ ਹਾਂ ਅਤੇ ਫੇਮਸ ਹੋਣ ਦੇ ਤਰੀਕੇ ਅੱਜ ਕੱਲ੍ਹ ਲੋਕਾਂ ਨੇ ਕੀ ਲੱਭੇ ਆ ਕੋਈ ਆਪਣੇ ਤੋਂ ਮੰਨ ਲਓ ਮੇਰੇ 100K ਮੈਂ 1000K ਵਾਲੇ ਨੂੰ ਜਾਂ 800K ਵਾਲੇ ਨੂੰ ਗਾਲਾਂ ਕੱਢੂੰਗਾ ਨਾ ਅਤੇ ਉਹ ਜਦੋਂ ਮੈਨੂੰ ਵਾਪਸ ਗਾਲਾਂ ਕੱਢੂਗਾ ਮੈਂ ਆਟੋਮੈਟਿਕਲੀ ਨਿਗਾਹ 'ਚ ਆ ਜਾਣਾ ਲੋਕਾਂ ਦੇ ਉਹ ਕੰਮ ਆਪਾਂ ਕਦੀ ਨਹੀਂ ਕੀਤਾ ਇੰਨਾ ਜ਼ਮੀਰ ਨਹੀਂ ਮਰਿਆ ਆਪਣਾ ਹੈ ਨਾ ਦੂਜਾ ਕੁੜੀਆਂ ਨੂੰ ਨਾਲ ਲੈ ਕੇ ਉਹ ਚੀਜ਼ਾਂ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਅੱਧਿਓਂ ਜੇ 100-40% ਲੋਕ ਉਹ ਕੰਮ ਕਰਨ ਡੇ ਆ ਅਤੇ ਬਾਅਦ 'ਚੋਂ ਲੋਕ ਜਿਹੜੇ ਫੇਕ ਪੇਜਾਂ ਵਾਲੇ ਬਣੇ ਜਾਂ ਯੂਟਿਊਬ 'ਤੇ ਪੇਜਾਂ ਵਾਲੇ ਆ ਜਿਹੜੇ ਇਸ ਚੀਜ਼ ਦਾ ਫਾਇਦਾ ਕੀ ਚੁੱਕਦੇ ਆ ਥੰਬਨੇਲ ਲਾ ਕੇ ਕਿਸੇ ਨਾ ਕਿਸੇ ਦਾ ਨਾਂ ਲੈ ਕੇ ਲਿਖ ਦਿੰਦੇ ਆ ਆਪਣੇ ਕੰਟਰੋਵਰਸੀ ਛਿੜੇ ਆਪਾਂ ਕਦੀ ਕਿਸੇ ਦਾ ਨਾਂ ਨਹੀਂ ਲਿਆ ਕਿਉਂਕਿ ਸਾਰੇ ਆਪਣੇ ਪੰਜਾਬੀ ਭਰਾ ਵਾ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਹਰ ਕਿਸੇ ਦਾ ਆਪੋ ਆਪਣਾ ਕਿੱਤਾ ਹੁੰਦਾ ਵਾ ਪਰ ਆਪਣੇ ਪੰਜਾਬ ਦੇ ਹਿਸਾਬ ਨਾਲ ਕੁਛ ਚੀਜ਼ਾਂ ਬਹੁਤ ਜ਼ਿਆਦਾ ਗਲਤ ਹੁੰਦੀਆਂ ਵਾ ਹੈ ਨਾ ਅਤੇ ਬਾਕੀ ਹਰ ਕਦੀ ਆਪੋ ਆਪਣੀ ਸੋਚ ਆਪਾਂ ਮੈਂ ਤੁਹਾਨੂੰ ਸਮਝਾਉਂਦਾ ਵਾ ਮੈਂ ਉਹਨਾਂ ਨੂੰ ਨਹੀਂ ਸਮਝਾਉਂਦਾ ਜਿਹੜੇ ਤੁਸੀਂ ਮੈਨੂੰ ਵੇਖਦੇ ਜੇ ਮੈਂ ਤੁਹਾਨੂੰ ਸਮਝਾਉਂਦਾ ਤੁਹਾਡੇ ਨਾਲ ਗੱਲਾਂ ਸ਼ੇਅਰ ਕਰ ਲੈਂਦਾ ਕਿ ਯਾਰ ਜਿਹੜੇ ਮੈਨੂੰ ਵੇਖਦੇ ਨਾ ਆਹ ਕੰਮ ਆਪਾਂ ਨਹੀਂ ਕਰਨਾ ਜ਼ਿੰਦਗੀ 'ਚ ਮੈਂ ਵੀ ਪਿੱਛੇ ਬਹੁਤ ਗਲਤੀਆਂ ਕੀਤੀਆਂ ਹੋਣਗੀਆਂ ਪਰ ਮੈਂ ਉਹਨਾਂ ਤੋਂ ਕੁਛ ਸਿੱਖ ਕੇ ਹੁਣ ਤੁਹਾਨੂੰ ਸਮਝਾਉਂਦਾ ਵਾਂ ਕਿ ਜਿਹੜੇ ਮੇਰੇ ਨਾਲ ਮੇਰੇ ਭਰਾ ਮੇਰੀਆਂ ਭੈਣਾਂ ਜੁੜੀਆਂ ਨਾ ਇਹੋ ਜਿਹੀਆਂ ਗਲਤੀਆਂ ਇਹੋ ਜਿਹੇ ਫੁੱਦੂ ਕੰਮ ਨਾ ਕਰਿਓ ਜਿਨ੍ਹਾਂ ਕਰਕੇ ਤੁਹਾਡੇ ਘਰਦਿਆਂ ਦਾ ਸਿਰ ਝੁਕੇ ਅਤੇ ਤੁਹਾਨੂੰ ਵੀ ਘਰੋਂ ਬਾਹਰ ਜਾਣ ਲੱਗਿਆ ਸ਼ਰਮ ਆਵੇ ਅਤੇ ਜਾਂ ਤੁਸੀਂ ਇਹੋ ਜਿਹਾ ਕੰਟੈਂਟ ਪਾਓ ਤੁਹਾਨੂੰ ਲੋਕਾਂ ਕੋਲੋਂ ਗੱਫਾ ਫਿਰੇ ਠੀਕ ਆ ਅਤੇ ਮਤਲਬ ਕਿ ਆਪਣੇ ਜ਼ਮੀਰ ਨੂੰ ਯਾਰ ਜਾਗਦਾ ਰੱਖੋ ਆਪਾਂ ਨੂੰ ਪਤਾ ਨਾ ਕਿਹੜਾ ਕੰਮ ਗਲਤ ਆ ਇਹੋ ਜਿਹਾ ਕੋਈ ਹਰਕਤ ਨਾ ਕਰੋ ਕਿ ਜਿਹਨਾਂ ਜਿਹਦੇ ਕਰਕੇ ਤੁਹਾਨੂੰ ਕੱਲ੍ਹ ਨੂੰ ਤੁਸੀਂ ਛਿੱਤਰਾਂ ਦੇ ਹੱਕਦਾਰ ਬਣ ਜਾਓ ਠੀਕ ਆ ਜੇ ਕੋਈ ਗਲਤੀ ਹੁੰਦੀ ਬੰਦੇ ਕੋਲ ਜੇ ਆਪਾਂ ਨੂੰ ਪਤਾ ਮੇਰੇ ਕੋਲ ਕੋਈ ਗਲਤੀ ਹੋ ਗਈ ਆ ਤਾਂ ਮੈਂ ਮਾਫ਼ੀ ਮੰਗਾਂ ਜੇ ਕੋਈ ਹਰਜ ਨਹੀਂ ਆ ਪਹਿਲੀ ਗੱਲ ਤਾਂ ਗਲਤੀ ਕਰੋ ਨਾ ਜੇ ਹੋ ਗਈ ਆ ਨਾ ਤਾਂ ਐਵੇਂ ਸਿਰ ਨਾ ਚੜੋ ਕਿ ਵੀ ਮੈਂ ਕਿਤੋਂ ਮਾਫ਼ੀ ਮੰਗਾਂ ਮੈਂ ਕਿਤੋਂ ਗਲਤੀ ਕਰਾਂ ਵੱਡਿਆਂ ਕੋਈ ਗਲਤੀਆਂ ਹੋ ਜਾਂਦੀਆਂ ਹੈ ਨਾ ਅਤੇ ਅਸੀਂ ਤਾਂ ਫਿਰ ਵੀ ਵਲੋਗਾਂ 'ਚ ਪਹਿਲਾਂ ਕਹਿ ਦਈਦਾ ਕਿ ਬਾਈ ਕੋਈ ਕਮੀ ਪੇਸ਼ੀ ਹੁੰਦੀ ਦੱਸਿਆ ਕਰੋ ਉਹਨੂੰ ਸੁਧਾਰਾਂਗੇ ਕਿਉਂਕਿ ਤੁਸੀਂ ਨਾਲ ਜੁੜੇ ਜੇ ਤੁਸੀਂ ਸਾਨੂੰ ਵੇਖਦੇ ਜੇ ਸੋ ਲਵ ਯੂ ਆ ਜਿਹਦੇ ਵੱਸਦੇ ਰਹੋ ਨਜ਼ਾਰੇ ਲਓ ਜਿੰਮ ਜੁੰਮ ਲਾਇਆ ਕਰੋ ਹੈ ਚਲੋ ਵੀ ਚਲੀਏ ਬਹੁਤ ਗੱਡੀਆਂ 'ਚ ਜਾਏ ਖਾਈਏ ਪੀਏ ਕੁਝ ਚੰਗਾ ਵੇ ਭਾਈ ਚੰਗਾ ਡਰ ਲਈ ਮਿਲਦੇ ਸਿਰੇ ਅੱਜ ਯਾਰ ਵੱਖੋ ਵੱਖ ਸੌਣਗੇ ਵੱਖੋ ਵੱਖ ਹੈ
तू करी इथों के काम कचहरे कचोरिया तू नबेड़ सिरे चल भी गरीब आ अगली सीट ते आ ए गड्डी चला ते सानू घरे पजा आ जा फिर लै भी मित्रा आ गई यार हुणी घरे लाओ गड्डी अंदर मित्रो मैं खोलदा बुआ ला दो अंदर मित्रो एक तुहानूं ना बड़ी वधिया गल दसदा जिहड़ी चीज़ वेख के मैनूं बहुत ज्यादा खुशी हुई कि एक घंटे दे विच 36,000 व्यू गया 36,000 ते ए चीज़ ना मैं पहला सोची ही कि कोई तो अपने इधर दिल्ली हरियाणा अपने जिहड़े वड्डे वड्डे ब्लॉगर आ जिन्हां दे ब्लॉग आपां नूं आम शो हुंदे रहिंदे आ उन्हां दे वेखी घंटे च 30-35-40-60,000 तक व्यू जांदे सी ते मैं ओह चीज़ सोची मैं यार शायद अपने भी कदे इदां जाणगे ते ओह महीना क पहलां चीज़ सोची होनी है ते अज तुसीं पूरी करती ते बड़ी खुशी होई दिल नूं ते इह चीज़ पता किद्दां हुंदी आ मेरे हिसाब नाल जिद्दां मैं तुहानूं कहिंदा रहिंदा वां कि तुहानूं जे कोई चीज़ चंगी लगदी तुसीं इहनूं अगे शेयर करिया करो तुसीं इह काम बड़ी कहिंदे जिम्मेवारी नाल निभा रहे जे मेरे हिसाब नाल ते ਅਤੇ ਹੁਣ ਫਿਰ ਦੁਬਾਰਾ ਕਹਿੰਦਾ ਵਾ ਕਿ ਜਿਹੜੀ ਚੀਜ਼ ਤੁਹਾਨੂੰ ਵੇਖ ਕੇ ਖੁਸ਼ੀ ਮਿਲਦੀ ਆ ਜਾਂ ਤੁਹਾਨੂੰ ਜਿਹੜੀ ਚੀਜ਼ ਤੋਂ ਕੁਛ ਸਿੱਖਣ ਨੂੰ ਮਿਲਦਾ ਵਾ ਉਹਨੂੰ ਆਪਣੇ ਯਾਰਾਂ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਹੈ ਨਾ ਕਈ ਵਾਰ ਕੋਈ ਇਹ ਕੋਈ ਨਿੱਕੀ ਜਿਹੀ ਚੀਜ਼ ਕਿਸੇ ਦੀ ਜ਼ਿੰਦਗੀ ਬਦਲ ਦਿੰਦੀ ਆ ਹੈ ਨਾ ਇਹ ਕੰਮ ਜ਼ਰੂਰ ਕਰਿਆ ਕਰੋ ਮੇਰੇ ਭਰਾ